जस टीवी देख रहे हो तुसीं, मैं के पी सिंह टू द पॉइंट वी तुहाडा सब दा स्वागत करदा। किसान संघर्ष 7वें महीने विच पहुंच चुकिया ते 7 महीने होण दे बावजूद भी केंद्र सरकार है वो ये कह रही है कि असी गलबात लई तैयार हैगे आ, पर रस्मी तौर पर सद्दा नहीं दिता जा रहा। इस सब दे विचारे हरियाणा के मुख्यमंत्री मनोहर खट्टर एक बयान देंदे आ, ते मनोहर खट्टर दे बयान दे विच एक अनैतिक शब्द का इस्तेमाल हो रहा है। किसानों ने उनका ठोकवा जवाब भी दिता है, पर हरियाणा के मुख्यमंत्री जिहड़े केंद्रीय मंत्रियों नाल मिलकर सवाल चुकते पे आ, बहुत सारे सवाल इस ते खड़े होंदे। इस दे विचाले संयुक्त किसान मोर्चे वालों एक अनाउंसमेंट की जाती है कि पिंडां विच वड़न नहीं देना लीडरां नूं। हरमीत सिंह कादियां उस बयान नूं लैके पेश हुंदे आ, उस तो बाद खेतीबाड़ी मंत्री दे बयान आउंदे आ, हरियाणा के मुख्यमंत्री दे बयान आउंदे आ। साडा सवाल इक्को ही होवेगा, अंदोलन ते अनैतिक कौन? पहला बयानबाजी सुन लिए, हुई की है, कहाँ कमी रह गई सरकार की तरफ से या किसान नेता? कोई कमी नहीं है, भारत सरकार किसान से वार्ता करने के लिए तैयार है। रिपील को छोड़कर एक्ट से संबंधित प्रावधान पर कोई भी किसान यूनियन आधी रात को बात करने को तैयार है तो नरेंद्र सिंह तोमर उसका स्वागत करें। न केवल हिंसात्मक बल्कि अनैतिक गतिविधियाँ भी जो इनकी होने लग गई है, ये बहुत एक चिंता का विषय है। इससे सारा मैंने अवगत कराया, टिगरी बॉर्डर हो, सिंधु बॉर्डर हो, जिस प्रकार स्थानीय लोगों का विरोध वो करते हैं और स्थानीय विरोध भी उनका विरोध होने लगे स्थानीय लोगों भी, और अनैतिकता की तो सीमा हो गई है, कई घटनाएं उसमें आ गई हैं, आपको भी उसकी जानकारी है ही, चाहे वो बंगाल की युवती के साथ हुआ हो, चाहे एक विदेशी महिला के साथ छिड़खानी की बात आ रही है। अज जिहड़ा सियासी बंदियां दा ट्रेंड होया होया वोटिंग दा, जिहड़ा उन्हां नूं पहले तो ही भुख रहिंदी आ वोटिंग दी वी असीं वोटां लै लईए, पहला वोटां लै के सरकार बना लईए ते एम एल ए एम पी बन जाइए, लोगों का भला कख ना होवे। इत्थे लगातार अंदोलन दिल्ली दे विच जथेबंदियां जुड़ियां होईयां नाल लोगों दे सहयोग ते आवाम की एक लहर चली पई आ तीन कानून ते एम एस पी दे उत्ते, ते सियासी बंदियां नूं पिंडां दे विच वोटां लैण नूं आए हुए ने। एस के एम वालों फैसला होया अज की मीटिंग दे विच भी जिहड़े पिंडां च आउंदे आ इन्हां रोकिया जावे ते इन्हां नूं पहलां वापस भेजा जावे, भी वोटां लैण बाद च आए, पहला साडा जिहड़ा दिल्ली संघर्ष चलदा पिया उहदा जद तक फैसला नहीं हुंदा जद तक असीं किसे सियासी पार्टी नूं एंटरटेन नहीं करना ना पिंडां च वड़न देना। वड्डा सवाल इस डिबेट दे विच असीं इह पुछां कि 7वें महीने च पुज्जे किसान अंदोलन दा सियासतदानां कोल हुण हल की है, ते पैनल साडे नाल मौजूद है, फटाफट तारुफ करावांगे ते उस तों बाद डिबेट शुरू करांगे। प्रोफेसर मनजीत सिंह पोलिटिकल एनालिस्ट ने, तो किसान जथेबंदियों के बहुत नेड़े है, तो जो किसान जथेबंदियों की कोई प्रेस वार्ता होंगी उत्थे भी प्रोफेसर मनजीत सिंह हाजिर होंगे, तो इन्हों पता कि किसान संघर्ष की सोचता पे, किसान की सोचते पे है, तो सियासत की सोचती है। प्रोफेसर मनजीत सिंह बहुत स्वागत है। कुलदीप सिंह धालीवाल भारतीय जनता पार्टी स्पोक्सपर्सन है, ये जिहड़े भारतीय जनता पार्टी का किसान मोर्चा उनके नाल जुड़े हुए हैं। धालीवाल साहब तुहाडा बहुत स्वागत है। राणा बलजीत सिंह चहल कांग्रेस स्पोक्सपर्सन है, जिन्होंने आपके नाम नाल कई महीने किसान ला के रख्या आपके सोशल मीडिया अकाउंट्स से, तो ये किसानों के हतैशी आपके आप को कहें, तो इस करके सद राणा बलजीत सिंह चहल तुहाडा बहुत स्वागत है। अमरजीत सिंह तारनी श्रोमणी अकाली दल स्पोक्सपर्सन है, तो ये बार बार ये दलील देंगे कि असी तो हक में अस्तीफा दे दिता, पर हुण किसान है जिहड़े वह कहिंदे किसी लीडर नूं एंटरटेन नहीं करना, तो इन्हां दी पार्टी कहिंदी है किसानों नूं दुबारा सोचना चाहिए। तारनी साहब तुहाडा बहुत स्वागत है। सब तो पहला सवाल कुलदीप सिंह धालीवाल तुहानूं करना बनता है, पर तुहानूं करूँगा नहीं मैं। प्रोफेसर मनजीत सिंह, प्रोफेसर मनजीत सिंह, मिस्टर तोमर वार बार कह रहे असी गलबात लई तैयार, अद्धी रात चाहे आ जाओ सर, अद्धी रात वाले बयान दे के तोमर साहब साबित की करना चाहते हैं सर मीडिया में, सिर्फ यह साबित करना चाहते हैं कि असी तैयार हैं, किसान अड़े हुए हैं। मीटिंगा चोरी चोरी करनिया देने क्यों नहीं है, टाइम नहीं है देने की गल है, की गल्ला करते हैं, इहदा कोई मतलब नहीं है। वो दसदे हैं कि असीं तत्पर हैगे आ, पर जे तत्पर आ ते उहदे विच इच्छा शक्ति भी दिखाउणी चाहीदी है। अपने किसान आ, इन्ने 22 जनवरी तो बाद तुसीं कोई गलबात नहीं करदे, उत्थे बैठे बयान दे बयानां नाल गल खत्म हो जाऊगी। मैं तुहानूं साफ साफ दस दिया, जो कादियां साहब दा भी बयान आ, देश दे अंदर दो किस्म दी राजनीतिक दंगल है पखदे जा रहे हैं, और पंजाब हरियाणा पछमी यूपी च पूरी तरह जोर फट चुके, और पछमी बंगाल तक उहदा सेक पहुंच चुका। एक हैगी लोक नीति जिथे जन शक्ति की नीति उस किस्म की राजनीति, और दूसरी है वोटां वाली राजनीति, जिहड़े तत्पर आ बड़े तरलो मछी होए आ कि मैनूं उत्थों सीट मिल जाए, इत्थों मिल जाए, मैं
ਕਿਵੇਂ ਅਸੈਂਬਲੀ 'ਚ ਜਾ ਕੇ ਆਪਣੀ ਸੁੱਖ ਸੁਵਿਧਾ ਲਈ ਜਿਹੜੀ ਲੜਾਈ ਦੀ ਕਰਾਂ। ਔਰ ਇਸੇ ਕਰਕੇ ਉੱਥੇ ਕਿਸਾਨਾਂ ਨੇ ਸਾਫ਼ ਸਾਫ਼ ਵਾਰਨਿੰਗ ਦੇ ਦਿੱਤੀ ਆ ਕੇਪੀ ਸਿੰਘ ਕਿ ਇਹ ਨਾ ਸੋਚੋ ਕਿ ਜੇ ਅਸੀਂ ਇੱਥੇ ਦਿੱਲੀ ਨੂੰ ਘੇਰੀ ਬੈਠੇ ਹਾਂ, ਪੰਜਾਬ ਤੋਂ ਬਾਹਰ ਬੈਠੇ ਹਾਂ ਤੇ ਸਾਨੂੰ ਪੰਜਾਬ ਦੀ ਚਿੰਤਾ ਨਹੀਂ ਹੈ, ਜਾਂ ਅਸੀਂ ਜੋ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਸਾਨੂੰ ਇੱਕ ਪਾਸੇ ਬੈਠਾ ਦੇਖ ਕੇ ਆਪਣੇ ਜਿਹੜੇ ਏਜੰਡੇ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਾ ਚਾਹੁੰਦੀਆਂ। ਸਾਨੂੰ ਸਭ ਕੁਝ ਸੁਣ ਰਿਹਾ, ਸਾਨੂੰ ਸਭ ਕੁਝ ਪਤਾ, ਅਸੀਂ ਉਦੋਂ ਤੱਕ ਤੁਹਾਡੀ ਕੰਪੇਨ, ਤੁਹਾਡੀ ਰਾਜਨੀਤੀ ਨੂੰ ਨਹੀਂ ਅੱਗੇ ਤੱਕ ਜਾਣ ਦੇਵਾਂਗੇ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ। ਪਹਿਲਾਂ ਸਾਡਾ ਮਸਲਾ ਹੱਲ ਹੋਏ, ਫਿਰ ਤੁਹਾਡੀਆਂ ਵੋਟਾਂ, ਫਿਰ ਤੁਹਾਡੀਆਂ ਪਾਰਟੀਆਂ, ਫਿਰ ਤੁਹਾਡੀ ਕੰਪੇਨ ਨੂੰ ਅਸੀਂ ਦੇਖਾਂਗੇ। ਮੇਰਾ ਖਿਆਲ ਇਹ ਸਭ ਬਹੁਤ ਟਾਈਮਲੀ ਵਾਰਨਿੰਗ ਕੇਪੀ ਸਿੰਘ ਹੈਗੀ ਆ। ਠੀਕ ਹੈ ਬ੍ਰਸਮਨਜੀਤ ਸਿੰਘ, ਇੱਕ ਕਮੈਂਟ ਹੋਰ ਦੇ ਦਿਓ, ਉਸ ਤੋਂ ਬਾਅਦ ਮੈਂ ਬਾਕੀ ਮਹਿਮਾਨਾਂ ਕੋਲ ਜਾਣਾ। ਬ੍ਰਸਮਨਜੀਤ ਸਿੰਘ, ਜਿਹੜੀ ਗੱਲ ਮਨੋਹਰ ਲਾਲ ਖੱਟਰ ਕਹਿ ਰਹੇ ਆ, ਪਹਿਲਾਂ ਉਹ ਲਗਾਤਾਰ ਬਿਆਨ ਦਿੰਦੇ ਰਹੇ ਸੀਗੇ ਵੀ ਤੁਸੀਂ ਭਾਈ ਇੱਥੋਂ ਉੱਠ ਜਾਓ, ਕਰੋਨਾ ਕਾਲ ਹੈ, ਸਾਰਾ ਉਹਨਾਂ ਨੇ ਸਾਰੇ ਚੀਜ਼ਾਂ ਉਹਨਾਂ ਨੇ ਕਹੀਆਂ। ਹੁਣ ਕਹਿੰਦੇ ਵੀ ਕਿਸਾਨ ਅੰਦੋਲਨ ਸ਼ਾਂਤੀ ਨਾਲ ਚੱਲਦਾ ਰਹੇ, ਸਾਨੂੰ ਕੋਈ ਤਕਲੀਫ ਨਹੀਂ, ਪਰ ਇਹ ਅਨੈਤਿਕਤਾ ਦੇ ਵੱਲ ਵਾਧਾ ਪਿਆ ਕਿਸਾਨ ਅੰਦੋਲਨ 'ਤੇ, ਸਾਨੂੰ ਚਿੰਤਾ ਅਤੇ ਅਸੀਂ ਆਪਦੇ ਸੂਬੇ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦੇਵਾਂਗੇ। ਖੱਟਰ ਸਾਹਿਬ ਦੇ ਇਸ ਬਿਆਨ ਦਾ ਮਤਲਬ ਕੀ ਹੈ? ਖੱਟਰ ਸਾਹਿਬ ਦੀ ਕੁਰਸੀ ਜਾ ਰਹੀ ਹੈ, ਖੱਟਰ ਸਾਹਿਬ ਦੀ ਕੁਰਸੀ ਬਚਾਉਣ ਲਈ ਇਹੋ ਜਿਹੇ ਬਿਆਨ ਦੇ ਰਹੇ ਹੈ, ਜਾਂ ਖੱਟਰ ਸਾਹਿਬ ਵਾਕਈ ਸੱਚ ਕਹਿ ਰਹੇ ਹੈ? ਨਹੀਂ ਨਹੀਂ, ਇਹ ਤੇ ਆਪਣਾ ਸੈਂਟਰ ਦੀ ਲੀਡਰਸ਼ਿਪ ਨੂੰ ਖੁਸ਼ ਕਰਨ ਲਈ, ਹੋਮ ਮਿਨਿਸਟਰ ਨੂੰ ਖੁਸ਼ ਕਰਨ ਲਈ, ਆਪਣੀ ਕੁਰਸੀ ਪੱਕੀ ਕਰਨ ਲਈ, ਕਿਉਂਕਿ ਧਰਾਤਲ ਤੋਂ ਜਿਹੜੀਆਂ ਜੜ੍ਹਾਂ ਉਖੜ ਚੁੱਕੀਆਂ ਆ, ਜ਼ਮੀਨ ਖਿਸਕ ਚੁੱਕੀ ਹੈ, ਇਸ ਕਰਕੇ ਉਹਨਾਂ ਨੂੰ ਇੱਕੋ ਹੀ ਤਰੀਕਾ ਜਿਹੜਾ ਬਾਕੀ ਬਚਿਆ ਆ ਕਿ ਉਹ ਹੁਣ ਸੈਂਟਰ ਦੀ ਸ਼ਾਬਾਸ਼ੇ ਲੈ ਕੇ ਉਹਨਾਂ ਦੀ ਛਤਰੀ ਨੂੰ ਮਜ਼ਬੂਤ ਕਰਨ, ਕਿਉਂਕਿ ਥੱਲਿਓਂ ਦਾ ਲੋਕਾਂ ਦਾ ਸਾਥ ਤਾਂ ਉਹਨਾਂ ਦੇਖ ਨਹੀਂ ਰਿਹਾ, ਅਤੇ ਉਹਨਾਂ ਨੂੰ ਖੁਸ਼ ਕਰਨ ਲਈ ਅਨੈਤਿਕਤਾ ਅਨੈਤਿਕਤਾ ਦੀਆਂ ਗੱਲਾਂ ਕਰ ਰਹੇ। ਠੀਕ ਹੈ, ਕੁਲਦੀਪ ਸਿੰਘ ਧਾਲੀਵਾਲ ਸਰ, ਸਵਾਲ ਬੜਾ ਸਿੱਧਾ, ਇਹਦਾ ਜਵਾਬ ਵੀ ਸਿੱਧਾ ਚਾਹੀਦਾ ਜੇ ਦੇ ਸਕਦੇ ਹੋ ਤਾਂ। ਕੁਲਦੀਪ ਸਿੰਘ ਧਾਲੀਵਾਲ, ਖੇਤੀਬਾੜੀ ਮੰਤਰੀ ਤੋਮਰ ਕਹਿ ਰਹੇ ਹੈ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਜਦੋਂ ਮਰਜ਼ੀ ਆ ਜਾਓ। ਤੁਹਾਡੇ ਹਰਿਆਣਾ ਦੇ ਮੁੱਖ ਮੰਤਰੀ ਕਹਿ ਰਹੇ ਹੈ ਕਿ ਅਨੈਤਿਕਤਾ ਇਸ ਅੰਦੋਲਨ ਵਿੱਚ ਵੜ ਚੁੱਕੀ ਹੈ। ਸਰ, ਅਨੈਤਿਕ ਬੰਦੇ ਨਾਲ ਗੱਲ ਕਿਉਂ ਕਰ ਰਹੇ ਹੋ ਤੁਸੀਂ ਧਾਲੀਵਾਲ ਸਾਹਿਬ? ਕੇਪੀ, ਦੇਖੋ, ਹਰ ਗੱਲ ਨੂੰ ਸਾਰੇ ਕਿਸਾਨਾਂ ਦੇ ਉੱਤੇ ਲਾਉਣਾ, ਇਹ ਹਰ ਵਾਰੀ ਮੇਰੇ ਖਿਆਲ ਦੇ ਵਿੱਚ ਮੇਰੇ ਨਾਲ ਬਹਿਸ ਦਾ ਵਿਸ਼ਾ ਹੁੰਦਾ। ਅਨੈਤਿਕਤਾ ਵੜ ਚੁੱਕੀ ਮਤਲਬ ਕੁਛ ਅਨੈਤਿਕ ਬੰਦੇ ਉੱਥੇ ਅਨੈਤਿਕ ਕਾਰਜ ਕਰ ਰਹੇ ਹੈ, ਜਿਹੜੇ ਉਹ ਅਨੈਤਿਕ ਕਾਰਜ ਹੋ ਰਹੇ ਆ। ਹੁਣੇ ਇੱਕ ਬੰਦੇ ਦਾ ਮਰਡਰ ਹੋਇਆ ਹੈ, ਸ਼ਰੇਆਮ ਸਾਰਿਆਂ ਦੇ ਸਾਹਮਣੇ। ਕਿੰਦਾ ਮਰਡਰ, ਕਿੰਦਾ ਮਰਡਰ ਹੋਇਆ ਤਾਲੀਵਾਲ ਸਾਹਿਬ? ਤਾਲੀਵਾਲ ਸਾਹਿਬ, ਕਿੰਦਾ ਮਰਡਰ ਹੋਇਆ? ਦੇਖੋ, ਇੱਕ ਬੰਦੇ ਨੇ ਉੱਥੇ ਉਹ ਮਿੱਟੀ ਦਾ ਤੇਲ ਪਾ ਕੇ ਪੈਟਰੋਲ ਵਗੈਰਾ। ਤੁਹਾਨੂੰ ਤਾਲੀਵਾਲ ਸਾਹਿਬ, ਇੱਕ ਮਿੰਟ ਤਾਲੀਵਾਲ ਸਾਹਿਬ, ਆਪਾਂ ਅੱਗੇ ਵਧਣ ਤੋਂ ਪਹਿਲਾਂ ਆਪਾਂ ਇਹ ਕਲੈਰੀਫਾਈ ਕਰ ਲਈਏ। ਤਾਲੀਵਾਲ ਸਾਹਿਬ, ਜਦੋਂ ਉਸ ਬੰਦੇ ਨੂੰ ਅੱਗ ਲੱਗਣ ਦਾ ਇਹ ਮਾਮਲਾ ਸਾਹਮਣੇ ਆਉਂਦਾ, ਤੁਸੀਂ ਉਹਦਾ ਪਹਿਲਾ ਬਿਆਨ ਸੁਣਿਆ ਤਾਲੀਵਾਲ ਸਾਹਿਬ ਜਾਂ ਨਹੀਂ ਸੁਣਿਆ? ਜੇ ਨਹੀਂ ਸੁਣਿਆ ਸਰ, ਫਿਰ ਆਪਾਂ ਅੱਗੇ ਤੁਰਾਂਗੇ। ਨਹੀਂ, ਮੈਂ ਨਹੀਂ। ਹਾਂ, ਤੁਸੀਂ ਨਹੀਂ ਸੁਣਿਆ ਨਾ? ਉਹਦਾ ਬਿਆਨ ਨਹੀਂ ਸੁਣਿਆ? ਤੁਸੀਂ ਨਹੀਂ ਸੁਣਿਆ? ਮੇਰਾ ਵਿਸ਼ਾ ਉਹ ਨਹੀਂ, ਮੇਰਾ ਤੁਸੀਂ ਨਹੀਂ ਸੁਣਿਆ? ਇੱਕ ਵਾਰ ਸਰ ਸੁਣ ਲਓ, ਤਾਲੀਵਾਲ ਸਾਹਿਬ ਸੁਣ ਲਓ, ਤੁਹਾਡੀ ਗੱਲ ਹੀ ਪੂਰੀ ਕਰ ਰਿਹਾ ਸਰ, ਤੁਸੀਂ ਇਹ ਮੁੱਦਾ ਚੁੱਕਿਆ ਸਰ, ਮੈਂ ਤਾਂ ਨਹੀਂ ਚੁੱਕਿਆ। ਤਾਲੀਵਾਲ ਸਾਹਿਬ, ਉਹਦਾ ਪਹਿਲਾ ਬਿਆਨ ਕੁਛ ਹੋਰ ਸੀਗਾ, ਦੂਜਾ ਬਿਆਨ ਕੁਛ ਹੋਰ ਹੈ, ਤੇ ਤੀਜਾ ਬਿਆਨ ਤੁਹਾਡਾ ਸਰ, ਬੋਲੋ ਤਾਲੀਵਾਲ ਸਾਹਿਬ। ਪੀ, ਇਹ ਬਿਆਨ ਦੀ ਮੈਂ ਗੱਲ ਨਹੀਂ ਕਰਦਾ, ਇੱਕ ਬੰਦੇ ਦੀ ਜਾਨ ਗਈ ਆ ਉੱਥੇ, ਅਨੈਤਿਕ ਕਾਰਜ ਤਾਂ ਹੋਏ ਆ, ਦੋ ਲੜਕੀਆਂ ਦਾ ਬਲਾਤਕਾਰ, ਇਸ ਤਰ੍ਹਾਂ ਦੇ ਕੰਮ ਘਟਨਾਵਾਂ ਹੋ ਰਹੀਆਂ, ਔਰ ਉਹ ਜਿਹੜੇ ਗਲਤ ਬੰਦੇ ਆ ਉਹਨਾਂ ਬੰਦਿਆਂ ਦੀ ਗੱਲ ਕਹੀ ਜਾ ਰਹੀ ਹੈ। ਔਰ ਵਾਕਈ ਇੱਕ ਮੁੱਖ ਮੰਤਰੀ ਨੂੰ ਯਾਰ ਆਪਦੇ ਰਾਜ ਦੀ ਫਿਕਰ ਹੋਣੀ ਚਾਹੀਦੀ ਹੈ, ਡੈਮੋਕ੍ਰੇਟਿਕ ਰਾਈਟ ਹੈ, ਇਹਦੇ 'ਚ ਕੀ ਮਾੜੀ ਗੱਲ ਹੈ? ਇਹਦੇ 'ਚ ਕੀ ਗ੍ਰਹਿ ਮੰਤਰੀ ਨੂੰ ਖੁਸ਼ ਕਰਨ ਦੀ ਗੱਲ ਹੈ? ਕੀ ਆਪਦੇ ਹੌਸਲਿਆਂ ਨੂੰ ਖੁਸ਼ ਕਰ? ਔਰ ਜਿੱਥੋਂ ਤੀਕਰ ਕੁਰਸੀ ਦੀ ਗੱਲ ਪ੍ਰੈਸ ਸਾਹਿਬ ਨੇ ਕਹੀ ਹੈ, ਕੁਰਸੀ ਤਾਂ ਕੋਈ ਪਹਿਲਾਂ ਵੀ ਜਿਹੜਾ ਹੈਗਾ ਹੋ ਚੁੱਕਿਆ, ਪਾਰਕ ਹੋ ਚੁੱਕੀ ਹੈ, ਪਰੇਡ ਹੋ ਚੁੱਕੀ ਹੈ, ਔਰ ਜਿਹੜੀ ਬਹੁਮਤ ਹੈ ਉਹਦਾ ਹਾਸਲ ਹੈ ਮਨੋਹਰ ਆਪਣਾ ਮਨੋਹਰ ਲਾਲ ਖੱਟੜ ਜੀ ਕੋਲੇ, ਉਹ ਮੁੱਖ ਮੰਤਰੀ ਨੇ, ਉਹਦੇ 'ਚ ਕੀ ਫਰਕ ਪੈਂਦਾ? ਕੁਰਸੀ ਉਹਨਾਂ ਨਹੀਂ ਜਾ ਸਕਦੀ ਧਾਲੀਵਾਲ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ। ਖੱਟਰ ਸਾਹਿਬ ਦੇ ਵੇਲੇ ਜਾਟ ਅੰਦੋਲਨ ਹੋਇਆ ਸੀ ਸਰ, ਕੁਰਸੀ ਇਹਨਾਂ ਦੀ ਨਹੀਂ ਜਾਊਗੀ ਸਰ, ਤੁਸੀਂ ਠੀਕ ਕਹਿ ਰਹੇ ਹੋ ਧਾਲੀਵਾਲ ਸਾਹਿਬ। ਰਾਣਾ ਬਲਜੀਤ ਸਿੰਘ ਚਹਿਲ, ਅਨੈਤਿਕ ਕੀ ਹੋ ਰਿਹਾ ਅੰਦੋਲਨ ਦੇ ਵਿੱਚ? ਦੇਖੋ ਜੀ, ਜਦੋਂ ਆਪਾਂ ਕਿਸੇ ਚੀਜ਼ ਨੂੰ ਦੂਜੇ ਪਾਸੇ ਮੋੜ ਕੇ ਲੈ ਕੇ ਜਾਣਾ, ਕਿਉਂਕਿ ਇਹਨਾਂ ਨੂੰ ਪਹਿਲੇ ਦਿਨ ਤੋਂ ਅੰਦੋਲਨ ਚੰਗਾ ਹੀ ਨਹੀਂ ਲੱਗ ਰਿਹਾ, ਫਿਰ ਵਾਰੀ ਵਾਰੀ ਉਹੀ ਗੱਲਾਂ ਆ ਜਾਂਦੀਆਂ, ਕਦੇ ਜੀ ਇਹ ਖਾਲਿਸਤਾਨੀ ਆ, ਕਦੇ ਜੀ ਇਹ ਨਕਸਲਾਈਟ ਆ, ਕਦੇ ਜੀ ਹੁਣ ਧਾਲੀਵਾਲ ਸਾਹਿਬ ਨੇ ਕਹਿ ਦਿੱਤਾ ਕਿ ਉੱਥੇ ਬੰਦੇ ਦਾ ਮਰਡਰ ਕਰ ਦਿੱਤਾ ਇਹਨਾਂ ਨੇ, ਏਦਾਂ ਦੀ ਜਦੋਂ ਬਿਆਨਬਾਜ਼ੀ ਹੁੰਦੀ ਹੈ ਆਪਦੇ ਕੋਲੋਂ ਮਨ ਘੜਤੇ ਇਹਨਾਂ ਦੀਆਂ ਗੱਲਾਂ ਹੈਗੀਆਂ। ਦਰਅਸਲ ਇਸ ਅੰਦੋਲਨ ਨੂੰ ਕਿਸੇ ਵੀ ਤਰ੍ਹਾਂ ਇਹ ਫੇਲ ਕਰਨਾ ਚਾਹੁੰਦੇ ਆ, ਹਟਾਉਣਾ ਚਾਹੁੰਦੇ ਆ, ਪਰ ਕਿਸੇ ਨਾ ਕਿਸੇ ਹੱਦ ਤੇ ਜਾ ਕੇ ਜੋ ਕਿਸਾਨਾਂ ਦੀ ਇਕਜੁੱਟਤਾ, ਜੋ ਕਿਸਾਨ ਯੂਨੀਅਨਾਂ ਦੇ ਜਿੰਨੇ ਮੋਰਚੇ ਆ ਉਹਨਾਂ ਦਾ ਇੱਕ ਸਾਂਝਾ ਪਲੇਟਫਾਰਮ ਆ, ਉਹਦੇ ਉੱਪਰ ਜੋ ਗੱਲ ਕਰਦੇ ਆ, ਜੋ ਲੜਾਈ ਦੇ ਲਈ ਸਾਰਾ ਠੀਕ ਹੈ। ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਵੀ ਟੇਕ ਲਵਾਂਗੇ। ਕਿਸਾਨ ਸਿਆਸਤਦਾਨ ਤੇ ਅਨੈਤਿਕਤਾ ਜਾਂ ਨੈਤਿਕਤਾ, ਇਹ ਅਨੈਤਿਕ ਕੌਣ ਹੈਗਾ? ਸਵਾਲ ਇਹ ਹੈ, ਕਿਸਾਨ ਜਥੇਬੰਦੀਆਂ ਅਨੈਤਿਕ ਕੰਮ ਕਰ ਰਹੀਆਂ,
ਜਾਂ ਸਰਕਾਰ ਅਨੈਤਿਕ ਕੰਮ ਕਰ ਰਹੀ ਹੈ, ਕੌਣ ਹੈ ਅਨੈਤਿਕ ਹੈ ਜਿਹੜਾ ਇਸ ਪੂਰੇ ਸੰਘਰਸ਼ ਦੇ ਵਿਚਾਲੇ? 7ਵੇਂ ਮਹੀਨੇ ਵਿੱਚ ਸੰਘਰਸ਼ ਪਹੁੰਚ ਚੁੱਕਿਆ, ਅਨੈਤਿਕਤਾ ਵਾਲਾ ਸਵਾਲ ਹਜੇ ਤੱਕ ਮੁੱਕਿਆ ਨਹੀਂ ਗਾ। ਖੇਤੀ ਕਾਨੂੰਨ ਦਾ ਸਵਾਲ ਤਾਂ ਉਵੇਂ ਹੀ ਖੜਾ। ਵਾਪਸ ਆ ਰਿਹਾ ਸਵਾਲ ਇੱਕੋ ਪੁੱਛ ਰਹੇ, 7ਵੇਂ ਮਹੀਨੇ 'ਚ ਪੁੱਜੇ ਕਿਸਾਨ ਅੰਦੋਲਨ ਦਾ ਸਿਆਸਤਦਾਨਾਂ ਕੋਲ ਹੁਣ ਕੀ ਹੱਲ ਹੈ? ਤਾਰਨੀ ਸਾਹਿਬ, ਖੱਟਰ ਸਾਹਿਬ ਦੇ ਬਿਆਨ ਦਾ ਵਿਰੋਧ ਕਰਦੇ ਹੋ, ਤੋਮਰ ਸਾਹਿਬ ਦੇ ਬਿਆਨ ਦਾ ਸਵਾਗਤ ਕਰਦੇ ਹੋ ਜਾਂ ਕੁਛ ਹੋਰ ਹੈ? ਦੇਖੋ, ਜਿਹੜਾ ਖੱਟਰ ਸਾਹਿਬ ਦਾ ਬਿਆਨ ਹੈਗਾ, ਨੈਤਿਕਤਾ ਔਰ ਅਨੈਤਿਕਤਾ ਦੀ ਗੱਲ ਕਰਨਾ ਮੈਨੂੰ ਲੱਗਦਾ ਨਹੀਂ ਵੀ ਇਹ ਸ਼ੋਭਦਾ ਹੈਗਾ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਕਿੰਨੇ ਹੀ ਨਿਊਜ਼ ਚੈਨਲਾਂ ਨੇ, ਕਿੰਨੇ ਹੀ ਤੁਹਾਡੇ ਨਿਊਜ਼ ਪੇਪਰਾਂ ਨੇ ਔਰ ਕਿੰਨੇ ਹੀ ਸੁਪਰੀਮ ਕੋਰਟ ਔਰ ਹਾਈ ਕੋਰਟਾਂ ਨੇ ਜਿਹੜੀਆਂ ਹੈਗੀਆਂ ਟਿੱਪਣੀਆਂ ਕਰ ਲਈਆਂ ਕਿ ਇਹ ਜਿੰਨੀਆਂ ਮੈਂਬਰ ਪਾਰਲੀਮੈਂਟ ਹੈਗੇ ਆ ਜਾਂ ਅਸੈਂਬਲੀਆਂ ਦੇ ਵਿੱਚ ਹੈਗੇ ਆ, ਕਿੰਨੇ ਕੁ ਅਨੈਤਿਕ ਬੰਦੇ ਹੈਗੇ ਆ। ਜੇ ਨੈਤਿਕਤਾ ਔਰ ਅਨੈਤਿਕਤਾ ਦੀ ਗੱਲ ਕਰਨੀ ਹੈਗੀ ਆ ਤਾਂ ਉਹ ਰਿਪੋਰਟਾਂ ਨੇ ਜ਼ਰੂਰ ਜਾਂਚ ਲੈਣ, ਸਾਧਵੀ ਦੇ ਕੇਸਾਂ ਦੀ ਪੜਤਾਲ ਕਰ ਲੈਣ, ਅਮਿਤ ਸ਼ਾਹ ਜੀ ਦੇ ਉੱਤੇ ਜਿੰਨੇ ਪਰਚੇ ਦਰਜ ਹੋਏ ਉਹਨਾਂ ਦੀ ਗੱਲ ਕਰ ਲੈਣ ਕਿ ਨੈਤਿਕ ਕਿੱਥੇ ਆ ਔਰ ਅਨੈਤਿਕ ਕਿੱਥੇ ਆ। ਉਦੋਂ ਨੈਤਿਕ ਔਰ ਅਨੈਤਿਕ ਸ਼ਬਦ ਨੂੰ ਇਹ ਭੁੱਲ ਜਾਂਦੇ ਆ ਲੋਕ, ਜਿਹੜੇ ਪੋਲੀਟੀਕਲ ਲੋਕ ਹੈਗੇ ਆ। ਔਰ ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਕਿ ਤੋਮਰ ਸਾਹਿਬ ਦੇ ਬਿਆਨ ਦੀ ਗੱਲ, ਦੇਖੋ ਤੋਮਰ ਸਾਹਿਬ ਦਾ ਇਹ ਕੋਈ ਪਹਿਲਾ ਬਿਆਨ ਨਹੀਂ ਹੈਗਾ, ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਬਿਆਨ ਆ ਚੁੱਕੇ ਹੈਗੇ ਆ। ਇਹ ਸਿਰਫ ਇੱਕ ਆਈ ਵਾਸ਼ ਹੈਗਾ ਔਰ ਇਹ ਆਈ ਵਾਸ਼ ਕਿਸ ਲਈ ਹੈਗਾ, ਇਹ ਇੰਟਰਨੈਸ਼ਨਲ ਲੈਵਲ ਤੇ ਆਪਣੀ ਕਿਤੇ ਨਾ ਕਿਤੇ ਸ਼ਾਖ ਨੂੰ ਬਚਾਉਣਾ ਚਾਹੁੰਦੇ ਆ ਵੀ ਨਹੀਂ ਜੀ ਅਸੀਂ ਲੋਕਾਂ ਦੇ ਨਾਲ ਧੱਕਾ ਨਹੀਂ ਕਰ ਰਹੇ, ਅਸੀਂ ਤਾਂ ਕਹਿੰਦੇ ਆ ਕਿ ਕਿਸੇ ਤਰ੍ਹਾਂ ਜਿਹੜਾ ਹੈਗਾ ਇਹ ਸੈਟਲ ਆਊਟ ਹੋਵੇ। ਪਰ ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਦੀ ਨੀਅਤ ਨੀਤੀ ਦੋਵੇਂ ਖਰਾਬ ਹੈਗੀਆਂ। ਇਹ ਲੋਕਾਂ ਦੇ ਨਾਲ, ਲੋਕਾਂ ਦਾ, ਕਿਸਾਨਾਂ ਦਾ ਇਹ ਭਲਾ ਨਹੀਂ ਕਰਨਾ ਚਾਹੁੰਦੇ। ਇੱਕ ਇਕੱਲਾ ਕਿਸਾਨਾਂ ਦੀ ਗੱਲ ਨਾ ਆਪਾਂ ਕਰੋ, ਅੱਜ ਕਿੰਨਾ ਆ ਪੈਟਰੋਲ ਦੇ ਰੇਟ ਦੇਖ ਲਓ, ਡੀਜ਼ਲ ਦੇ ਰੇਟ ਦੇਖ ਲਓ, ਇਨਡਾਇਰੈਕਟਲੀ ਜਿਹੜਾ ਹੈਗਾ ਡੀਏਪੀ ਦਾ ਰੇਟ ਇਹਨਾਂ ਨੇ ਵਧਾਇਆ, ਯੂਰੀਏ ਦਾ ਵਧਾਇਆ। ਇਹ ਕਰਨਾ ਕੀ ਚਾਹੁੰਦੇ ਆ? ਅਲਟੀਮੇਟਲੀ ਇਹ ਜਿਹੜੀ ਗਾਦ ਗਿਰਦੀ ਉਹ ਕਿਸਾਨ ਦੇ ਉੱਤੇ ਗਿਰ ਰਹੀ ਹੈ ਔਰ ਫਿਰ ਇਹ ਨੈਤਿਕਤਾ ਦੀ ਗੱਲ ਕਰ ਰਹੇ ਹੈਗੇ ਖੱਟਰ ਸਾਹਿਬ ਵਰਗੇ। ਤਾਰਨੀ ਸਾਹਿਬ, ਤੁਸੀਂ ਹਜੇ ਵੀ ਕਿਸਾਨਾਂ ਦੇ ਹੱਕ ਵਿੱਚ ਖੜੇ ਹੋ, ਕਿਸਾਨਾਂ ਨੇ ਤੇ ਕਹਿਤਾ ਲੀਡਰ ਵੜਨ ਦਿੰਦੇ ਨੇ ਪਿੰਡਾਂ 'ਚ? ਦੇਖੋ, ਮੈਂ ਪਹਿਲਾਂ ਕਿਸਾਨ ਹੈ, ਕਿਸਾਨ ਦਾ ਬੇਟਾ ਹੈਗਾ, ਉਸ ਤੋਂ ਬਾਅਦ ਪੋਲੀਟੀਕਲੀ ਗੱਲ ਹੈਗੀ ਹੈ। ਦੇਖੋ, ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈਗੀ ਹੈ, ਦੇਖੋ ਕਿਸਾਨਾਂ ਦਾ ਠੀਕ ਹੈ, ਉਹਨਾਂ ਦੀ ਆਪਣੀ ਸਟੇਟਮੈਂਟ ਹੈਗੀ ਹੈ, ਅਸੀਂ ਇਹ ਕਿਹਾ ਕਿ ਉਹਨਾਂ ਨੂੰ ਇਸ ਤੇ ਵਿਚਾਰ ਕਰ ਲੈਣਾ ਚਾਹੀਦਾ। ਪਰ ਸਵਾਲ ਇਹ ਹੈਗਾ, ਜੇ ਅਕਾਲੀ ਦਲ ਨੀ ਬਣ ਦਿੰਦੇ ਤਾਂ ਉਹ ਕਾਂਗਰਸ ਨੂੰ ਵੀ ਉਹਨਾਂ ਨੇ ਉਹ ਆਦਿ ਰੱਖਿਆ, ਆਮ ਆਦਮੀ ਨੂੰ ਵੀ ਉਹ ਆਦਿ ਰੱਖਿਆ ਹੈਗਾ। ਪਰ ਜਿੱਥੇ ਤੱਕ ਡੈਮੋਕ੍ਰੇਸੀ ਦੀ ਗੱਲ ਹੈਗੀ ਆ ਤਾਂ ਡੈਮੋਕ੍ਰੇਸੀ ਦੇ ਵਿੱਚ ਉੱਥੇ ਜਿਹੜੇ ਬੰਦੇ ਬੈਠੇ ਆ ਸਾਰੀਆਂ ਪਾਰਟੀਆਂ ਦੇ ਹੀ ਬੈਠੇ ਆ। ਜੇ ਇੱਕ ਬੂਟਾ ਸਿੰਘ ਗੁਰਜਗਿੱਲ ਦਾ ਬਿਆਨ ਆ ਜਾਂਦਾ ਹੈਗਾ ਜਾਂ ਉਹ ਬਿਆਨ ਦਿੰਦੇ ਹੈਗੇ ਆ, ਤਾਂ ਮੇਰਾ ਖਿਆਲ ਹੈ ਸ਼੍ਰੋਮਣੀ ਅਕਾਲੀ ਦਲ ਨੇ ਇੰਨੀ ਉਹ ਗੱਲ ਕਹੀ ਹੈਗੀ ਆ ਕਿ ਇਹਨਾਂ ਨੂੰ ਦੁਬਾਰਾ ਇਸ ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ। ਰਾਣਾ ਬਲਜੀਤ ਸਿੰਘ ਚਹਿਲ, ਤੁਸੀਂ ਬਹੁਤ ਕਿਸਾਨ ਹਿਤੈਸ਼ੀ ਗੱਲਾਂ ਕਰਦੇ ਹੋ, ਤੁਸੀਂ ਅਕਸਰ ਸਾਡੇ ਨਾਲ ਡਿਬੇਟ ਵਿੱਚ ਵੀ ਕਹਿੰਦੇ ਹੋ, ਤੁਸੀਂ ਉੱਥੇ ਵੀ ਜਾ ਕੇ ਆਏ ਹੋ। ਰਾਣਾ ਬਲਜੀਤ ਸਿੰਘ ਚਹਿਲ, ਹੁਣ ਤਾਂ ਤੁਹਾਡੀ ਐਂਟਰੀ ਬੈਨ ਹੈ ਪਿੰਡਾਂ 'ਚ, ਕੋਈ ਪੋਲੀਟੀਸ਼ੀਅਨ ਨਹੀਂ ਵੜਨਾ ਚਾਹੀਦਾ ਉੱਥੇ? ਨਹੀਂ, ਕੇਪੀ ਸਾਹਿਬ, ਜਿਹੜੀ ਇੱਕ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜਿਹੜਾ ਇੱਕ ਵਿਚਾਰਾਂ ਦੀ ਲੜਾਈ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਇੱਕ ਅਲਟੀਮੇਟਮ ਦੇਣਾ ਬਹੁਤ ਗਲਤ ਆ, ਕਿਉਂਕਿ ਪੋਲੀਟੀਕਲ ਪਾਰਟੀਜ਼ ਨੇ ਵੀ ਜਾਣਾ ਸਿਸਟਮ ਚਲਾਉਣ ਵਾਸਤੇ, ਇਲੈਕਸ਼ਨ ਆ ਰਹੇ ਆ, ਵੋਟਾਂ ਵੀ ਮੰਗਣੀਆਂ। ਪਰ ਜਦੋਂ ਤੁਹਾਡੇ ਕੋਲੇ ਜਾਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਜ਼ਰੂਰ ਕਰੋ ਕਿ ਤੁਹਾਡੇ ਲਈ ਜੀ ਤੁਸੀਂ ਸਾਡੇ ਲਈ ਕੀ ਕੀਤਾ, ਕੀ ਤੁਸੀਂ ਵਾਅਦੇ ਕੀਤੇ ਤੇ ਕਿੱਥੇ ਸਾਡੇ ਨਾਲ ਦਗਾ ਕਮਾਈ। ਪਰ ਇਸ ਤਰ੍ਹਾਂ ਦਾ ਬਿਆਨ ਦੇ ਕੇ ਜੀ ਅਸੀਂ ਪੜ੍ਹਨ ਨਹੀਂ ਦੇਣਾ, ਇਹ ਤਾਂ ਖੈਰ ਬੜੀ ਮੰਦਭਾਗੀ ਜੀ ਗੱਲ ਹੈ, ਇਦਾਂ ਦਾ ਬਿਆਨ ਨਹੀਂ ਦੇਣਾ ਚਾਹੀਦਾ। ਇੰਨਾ ਜ਼ਰੂਰ ਕਰਨਾ ਚਾਹੀਦਾ ਕਿ ਜੀ ਜਦੋਂ ਤੁਸੀਂ ਸਾਡੇ ਕੋਲੇ ਵੋਟ ਲੈਣ ਆਉਂਗੇ, ਅਸੀਂ ਤੁਹਾਨੂੰ ਸਵਾਲ ਜ਼ਰੂਰ ਪੁੱਛਾਂਗੇ ਕਿ ਤੁਸੀਂ ਸਾਡੇ ਨਾਲ ਆਹ ਵਾਅਦੇ ਕੀਤੇ ਸੀ, ਕਿੱਥੇ ਤੁਸੀਂ ਖਰੇ ਉਤਰੇ, ਕਿੱਥੇ ਨਹੀਂ ਖਰੇ ਉਤਰੇ ਤੇ ਕਿੱਥੇ ਤੁਸੀਂ ਜਾ ਕੇ ਸਾਡਾ ਸਾਥ ਦਿੱਤਾ। ਰਾਣਾ ਬਲਜੀਤ ਸਿੰਘ ਚਹਿਲ, ਉਹ ਅੱਗੋਂ ਇਹ ਪੁੱਛਦੇ ਤੁਸੀਂ ਸਾਡੇ ਲਈ ਕੀਤਾ ਕੀ ਹੁਣ ਤੱਕ 7 ਮਹੀਨਿਆਂ ਦੇ ਵਿੱਚ? ਮੈਂ ਇਹੀ ਗੱਲ ਕਰ ਰਿਹਾ, ਜਿਹੜੀ ਇੱਕ ਪਹਿਲੀ ਗੱਲ, ਕਿਸਾਨ ਆਗੂਆਂ ਨੂੰ ਹਰੇਕ ਇਸ ਚੀਜ਼ ਦਾ ਪਤਾ ਕਿਹੜੀ ਪਾਰਟੀ ਨੇ ਉਹਨਾਂ ਪਿੱਛੇ ਕਿੱਥੇ ਸਟੈਂਡ ਲਿਆ, ਕਿੱਥੇ ਨਹੀਂ ਲਿਆ। ਜਿੱਥੋਂ ਤੀਕਰ ਜਦੋਂ ਮੁੱਦਿਆਂ ਦੀ ਗੱਲ ਆਊਗੀ, 3 ਬਿੱਲਾਂ ਦੀ ਗੱਲ ਆਊਗੀ, ਉਹਨਾਂ ਦਾ ਬਿਲਕੁਲ ਜਾਇਜ਼ ਹੱਕ ਹੈ ਕਿ ਸਾਡੇ ਲਈ ਤੁਸੀਂ ਕੀ ਕੀਤਾ ਕੀ ਨਹੀਂ, ਬਟ ਉਹ ਵਿਚਾਰਾਂ ਦੀ ਲੜਾਈ ਹੋਣੀ ਚਾਹੀਦੀ ਹੈ, ਸਵਾਲ ਜਵਾਬ ਦੀ ਲੜਾਈ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਪਿੰਡਾਂ ਦੇ ਖੇਤਰਾਂ ਜਾ ਕੇ ਬਹੁਤ ਵੱਡਾ ਨੁਕਸਾਨ ਹੋਊਗਾ ਕੇਪੀ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ। ਠੀਕ ਹੈ, ਕੁਲਦੀਪ ਧਾਲੀਵਾਲ, ਤੁਹਾਨੂੰ ਤਾਂ ਇਸ ਬਿਆਨ ਦਾ ਸਵਾਗਤ ਕਰਨਾ ਚਾਹੀਦਾ, ਪਹਿਲਾਂ ਤਾਂ ਸਿਰਫ ਤੁਹਾਡਾ ਹੀ ਵਿਰੋਧ ਕਰਦੇ ਪਏ ਸੀ, ਹੁਣ ਤਾਂ ਸਾਰੀ ਸਿਆਸੀ ਪਾਰਟੀਆਂ ਦਾ ਵਿਰੋਧ ਕਰਤਾ ਉਹਨਾਂ ਨੇ। ਕੁਲਦੀਪ ਸਿੰਘ ਧਾਲੀਵਾਲ, ਦੇਖੋ ਸਾਡਾ ਸਵਾਗਤ ਕਰਨਾ
स्वागत करना तो नहीं बनता केपी जी गल डेमोक्रेटिक राइट जे किसान जथेबंदियां कोले आपदी गल रखन दा ता पोलिटिकल पार्टियां कोले भी आपदी गल लैके लोकां दे विच जाण दा उन्ना ही राइट आ और वो जिहड़ी मौजूदा पार्टी हुंदी है जिहड़ी पार्टी दी सरकार चल रही हुंदी है उहदा फर्ज बनता है कि कोई भी नुमाइंदा भावें पोलिटिकल पार्टी का होवे भावें किसान जथेबंदी का वह बेखौफ आपकी आवाज रख सके ते मैनू मतलब कि शर्मिंदगी हुंदी है कहिंदे नू चहल साहब अपने नाल ने मैं बड़ा सत्कार करदा कि पंजाब सरकार बुरे तरीके नाल जिहड़ा हैगा पहला इहदे विच फेल हुई है और ना तो कोई भारतीय जनता पार्टी का नुमाइंदा किसी को जाके आपकी गल रख सकिया और ना ही किसान जथेबंदियों से भी तशद जे अध्यापक से भी तशद जे हूँ ही दो दिन पहला सारा कुछ अपने सामने होके हटिया और ये सारे तशद जे मौजूदा सरकार ने किए है विरोध हो रहा कांग्रेस की शह से हो रहा इतों की सरकार की शह से हो रहा हूँ तो सारे इन्हों भी मना करता किसान ने हूँ किसान कहती शह से बोलते पे है किसान ने किसान ने कहती शह से बैन करता तुम सारे नहीं देखो मैं तो तुम्हें पहला कह रहा भी यह शह नहीं मिसमैनेजमेंट है जी गवर्नेंस पंजाब सरकार तो मैं तो कई बार ओपनली गल कही है भी कैप्टन साहब तो मैं ये आस ही नहीं करता क्योंकि एक वधिया एडमिनिस्ट्रेटर है भी इदा की एडमिनिस्ट्रेशन वो देन भी लोग उत्थे आवाज ना उठा सकन किसी बंदे नूं कोई डर लगे तो उन्होंने रात इदा का कुछ हो गया बड़ी मंदभागी गल नहीं तुहाडी मिसमैनेजमेंट नहीं हैगी तुहाडी सरकार दी तुसीं 22 जनवरी तो बाद किसानां नाल गल तक नहीं कीती कि भी गल होना या ना होना वो दोनों धिर की गल है दोनों का हक है सरकार का भी हक है आपका पक्ष रखना उन्होंने भी हक है और दोनों डेमोक्रेटिकली राइट ने कितने कोई रोंग नहीं है पर पिछे जिहड़ा स्टेट के माहौल बन रहा वह माहौल को कंट्रोल करना तो मानयोग मुख्यमंत्री साहब का काम है ना हाँ राणा चल के पी साहब बड़ी अफसोस की गल है नाले चोर नाले चतराइया नाले किसानों से तशद्दुद चलाया नाले किसानों लई तीन बिल लैके आए काले कानून नाले किसानों का भविष्य खराब करन दीआं गल्लां करके अज असी यह गल कर रहे हैं कि कांग्रेस पार्टी ने कीता तुसीं देखो चाहे श्रोमणी अकाली दल सी जदों पहले दिन कैप्टन अमरिंदर सिंह ने गल की कि जी किसानों लई तीन बिल बहुत ज्यादा माड़े आ उस वेले सरदार सुखबीर सिंह बादल ने गल आखी इह तां जी बिल ही बहुत वधिया कांग्रेस प्रोजेक्ट कर रही है चलो उस तो बाद किसानां ने लीह ते लिआंदे कर ली इन्हां दा चेहरा उन्हां नूं पता लग्गिया उस तो बाद जो उन्होंने बीजेपी ने फिर करना शुरू कर दिता जी पंजाब गवर्नमेंट कोविड दीआं कंस्ट्रक्शन नूं नहीं फॉलो करती ते धरने दवारी आ जे एक सूबे का मुख्यमंत्री जां हिंदुस्तान का प्रधानमंत्री जिहदे नां ते वोटां लैंदे आ किसानी दे नां ते वोटां लैंदे आ असीं उन्हां लोकां नूं आपदा डेमोक्रेसी की गल करदे आ उस डेमोक्रेसी दे विच रह के उन्हां नूं प्रोटेस्ट करन दी इजाजत नहीं दे सकदे उन्होंने आपकी गल रखने का मौका नहीं दे सकते तो शायद मैं समझता बड़ी एक धोखे वाली गल होगी आपके लोगों जो कि ध्रो बीजेपी ने कमाया ठीक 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 रसमजीत सिंह एक किसानों का यह फैसला सर वाजिब है रसमजीत सिंह तुसी ये देखो कि हर पंजा साल बाद 117 मैंबर असैम्बली चुन के भेजे जाते हैं वो जिस तरीके नाल कोई महाराजा कोई राजा ते कोई प्रिंस उस तरीके नाल लोकां नाल वर्तारा उन्हां दा हुंदा तुहानू काम ते इह दित्ता कि तुसी चंगे कानून बनाओ कोई तुसी पंजाब बारे कोई नवी नीति लैके आओ तुसी ड्रग बारे रेता बजरी बारे होर चीज़ां बारे वाइट पेपर इशू करो तुसी पंजाब दी जिहड़ी आर्थिक हालत मंद हाली हैगी ਉਹਦੇ ਬਾਰੇ ਇੰਡਸਟਰੀ ਕਿਉਂ ਨਹੀਂ ਆ ਰਹੀ ਜਾਂ ਹੋਰ ਕੀ ਦਿੱਕਤਾਂ ਉਹਦੇ ਬਾਰੇ ਵਾਈਟ ਪੇਪਰ ਜਾਰੀ ਕਰੋ ਪਬਲਿਕ ਨੂੰ ਉਹਦੇ ਵਿੱਚ ਸ਼ਾਮਿਲ ਕਰਕੇ ਕਰੋ ਤੁਸੀਂ ਸਾਲ ਦੇ ਅੰਦਰ 10-15 ਦਿਨ ਆਪਣੇ ਸੈਸ਼ਨ ਕਰਕੇ ਘਰ ਨੂੰ ਚਲੇ ਜਾਂਦੇ ਆ ਇਹ ਕੀ ਗੱਲ ਤੁਹਾਨੂੰ ਤਨਖਾਹਾਂ ਦੇਣ ਲਈ ਸੁੱਖ ਸੁਵਿਧਾ ਤੇ ਐਸ਼ਾਂ ਕਰਨ ਲਈ ਇੱਥੇ ਲੋਕ ਚੁਣ ਕੇ ਭੇਜਦੇ ਆ ਲੋਕ ਦੇਖਦੇ ਆ ਕਿ ਸਾਡੇ ਲਈ ਇਹ ਬੈਠੇ ਉੱਥੇ ਅੰਦਰ ਕੀ ਕਰ ਰਹੇ ਆ ਔਰ ਸਾਰਿਆਂ ਨੂੰ ਹੀ ਜਿਹੜੇ 117 ਜਾਂਦੇ ਭਾਵੇਂ ਵਿਰੋਧੀ ਪਾਰਟੀਆਂ 'ਚ ਭਾਵੇਂ ਰੂਲਿੰਗ ਪਾਰਟੀਆਂ 'ਚ ਇਹ ਬੜਾ ਹੀ ਸੂਟ ਕਰਦਾ ਕਿ ਚੁੱਪ ਕਰਕੇ ਆਪਣਾ ਕੰਨ ਮਲੇਟ ਕੇ ਆ ਜਾਓ ਇੱਧਰ ਉੱਧਰ ਆਪਣਾ ਟਾਈਮ ਪਾਸ ਕਰੋ ਹੁਣ ਇਹ 5 ਸਾਲਾਂ ਬਾਅਦ ਜਨਤਾ ਦਾ ਵੇਲਾ ਉਹ ਕੀ ਕਹਿ ਰਹੇ ਆ ਉਹ ਤੁਹਾਡੀ ਉਹ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕਰਨ ਦਾ ਤਰੀਕਾ ਇਹ ਆ ਉਹ ਕਹਿੰਦੇ ਪਿੰਡ ਸਾਡੇ ਤੇ ਚੰਡੀਗੜ੍ਹ ਤੁਹਾਡਾ
ਅਸੈਂਬਲੀ ਤੁਹਾਡੀ, ਤੁਸੀਂ ਉੱਥੇ ਬੈਠੋ, ਅਸੀਂ ਪਿੰਡਾਂ 'ਚ ਨਹੀਂ ਤੁਹਾਨੂੰ ਵੜਨ ਦਿੰਦੇ ਜਦ ਤੱਕ ਤੁਸੀਂ ਸਾਨੂੰ ਸਾਡੇ ਮਸਲਿਆਂ ਦਾ ਹੱਲ, ਯਾਨੀ ਇਹ ਮੂਵਮੈਂਟ ਚੱਲੂਗੀ। ਮੈਂ ਤੁਹਾਨੂੰ ਲਾਸਟ ਗੱਲ ਕਹਿਣੀ ਚਾਹੁੰਦਾ ਕੇਪੀ ਸਿੰਘ, ਸਾਰੇ ਪੰਜਾਬ ਦੇ ਅੰਦਰ ਇਹ ਨਵੀਂ ਮੂਵਮੈਂਟ ਚੱਲੂਗੀ, ਜਵਾਬ ਦਿਓ, ਹਿਸਾਬ ਦਿਓ। ਮੈਂ ਤੇ ਬਾਰ ਬਾਰ ਕਹਿ ਰਿਹਾ, ਨਹੀਂ ਇਹ ਇਕੱਲੇ ਪੰਜਾਬ ਲਈ ਫੈਸਲਾ ਸਰ, ਇਹ ਇਕੱਲੇ ਪੰਜਾਬ ਲਈ ਫੈਸਲਾ, ਬਾਕੀ ਸੂਬਿਆਂ ਲਈ ਨਹੀਂ ਹੈਗਾ। ਨਹੀਂ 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 ਨਹੀਂ, ਮੈਂ ਤੇ ਕਿਉਂਕਿ ਇਲੈਕਸ਼ਨਾਂ ਪੰਜਾਬ ਦੇ ਵਿੱਚ ਆ, ਕਿਉਂਕਿ ਮੁੱਦਾ ਪੰਜਾਬ ਦਾ ਸ਼ੁਰੂ ਹੋਇਆ, ਕਿਉਂਕਿ 2022 ਦੇ ਕੰਟੈਕਸਟ ਵਿੱਚ ਗੱਲ ਕਰ ਰਹੇ ਹਾਂ, ਅਦਰਵਾਈਜ਼ ਦੇ ਸਾਰੇ ਇੰਡੀਆ ਲਈ ਰੈਲੀ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ ਕਿ ਸਿਆਸਤਦਾਨਾਂ ਨੂੰ ਕਰਨਾ ਕੀ ਚਾਹੀਦਾ ਸੀ ਅਤੇ ਸਿਆਸਤਦਾਨਾਂ ਨੇ ਕੀਤਾ ਕੀ ਨਹੀਂ ਗਾ, ਅਤੇ ਹੁਣ ਜੇ ਕਿਸਾਨਾਂ ਨੇ ਇਹ ਨਵਾਂ ਐਲਾਨ ਕਰ ਦਿੱਤਾ ਅਤੇ ਹੁਣ ਸਿਆਸਤਦਾਨ ਫਸ ਕਿੱਥੇ ਗਏ ਆ? ਵਾਪਸ ਆ ਰਿਹਾ ਮੈਂ 7ਵੇਂ ਮਹੀਨੇ 'ਚ ਪੁੱਜੇ ਕਿਸਾਨ ਅੰਦੋਲਨ ਦਾ, ਸਿਆਸਤਦਾਨਾਂ ਕੋਲ ਹੁਣ ਹਾਲ ਕੀ ਹੈ? ਪ੍ਰਸਮਨਜੀਤ ਸਿੰਘ, ਸਿਆਸਤਦਾਨ ਨੂੰ ਕਰਨਾ ਕੀ ਚਾਹੀਦਾ ਸੀਗਾ? ਦਿੱਲੀ ਦੇ ਬਾਰਡਰ ਜਿਹੜੇ ਖਾਲੀ ਪਏ ਆ, ਬਾਕੀ ਉੱਥੇ ਜਾ ਕੇ ਬਹਿ ਜਾਣਾ ਚਾਹੀਦਾ ਸੀਗਾ, ਕਿਸਾਨ ਇਹ ਡਿਮਾਂਡ ਕਰਦੇ ਪਏ ਆ? ਨਹੀਂ ਦੇਖੋ, ਇੱਕ ਤੇ ਗੱਲ ਬੜੀ ਸਾਫ ਆ, ਇਹ ਗੱਲ ਠੀਕ ਹੈ ਕਿ ਆਮ ਜਨਤਾ ਜਨਰਦਨ ਇਹ ਜਨ ਅੰਦੋਲਨ ਦੇ ਜਿਹੜੇ ਹਿੱਸੇਦਾਰ ਆ ਉਹ ਸਰਕਾਰਾਂ ਤੇ ਰਾਜਨੀਤਿਕ ਜਮਾਤ ਤੋਂ ਬੜੇ ਦੁਖੀ ਆ, ਬੜੇ ਡਿਸਇਨਚਾਂਟਡ ਜਿਹਨੂੰ ਕਹਿੰਦੇ ਆ, ਨਿਰਾਸ਼ ਹੈਗੇ ਆ। ਇਸ ਲਈ ਇਹਨਾਂ ਨੂੰ ਖੁਦ ਹੀ ਹੱਲ ਕੱਢਣਾ ਚਾਹੀਦਾ ਕਿ ਲੋਕ ਸਾਡੇ ਤੋਂ ਇੰਨੇ ਨਿਰਾਸ਼ ਕਿਉਂ ਹੈਗੇ, ਕਿਉਂ ਨਹੀਂ ਸਾਨੂੰ ਲਾਗੇ ਲੱਗਣ ਦਿੰਦੇ, ਤੇ ਇਹਨਾਂ ਨੂੰ ਕੋਈ ਨਾ ਕੋਈ ਵੱਡੇ ਪੱਧਰ ਤੇ ਆਪਣੇ ਤੌਰ ਦੇ ਉੱਤੇ ਸਮੁੱਚੀ, ਭਾਵੇਂ ਉਹ ਸਰਕਾਰ ਦੇ ਰੂਪ ਚ ਹੁੰਦੀ, ਭਾਵੇਂ ਸਮੁੱਚੇ MLA ਜਾ ਕੇ ਉੱਥੇ ਜੰਤਰ ਮੰਤਰ ਤੇ ਬਹਿੰਦੇ, ਜਾਂ ਉਹ ਆਪਣੇ ਅਲੱਗ ਅਲੱਗ ਪਾਰਟੀਆਂ ਦੀਆਂ ਰੈਲੀਆਂ ਕਰਕੇ ਉਹਨਾਂ ਨੂੰ ਸਪੋਰਟ ਕਰਦੇ, ਸਾਰੇ ਕਿਸਾਨ ਤੇ ਨਹੀਂ ਪੰਜਾਬ ਦੇ ਉੱਥੇ ਜਾ ਕੇ ਬੈਠੇ ਸੀਗੇ, ਇਹਨਾਂ ਦੇ ਫਾਲੋਅਰ ਤੇ ਇੱਥੇ ਹੋਰ ਸੀਗੇ ਜੀ। ਠੀਕ ਠੀਕ, ਹੁਣ ਜੋ ਵੋਟਾਂ ਮੰਗਣ ਜਾਣਗੇ ਤੇ ਪਹਿਲਾਂ ਕਿਉਂ ਨਹੀਂ ਸਪੋਰਟ ਇਸ ਜਨ ਅੰਦੋਲਨ ਦੀ ਵੱਡੇ ਪੱਧਰ ਤੇ ਕੀਤੀ? ਧਾਰੀ ਸਾਹਿਬ, ਮੇਰਾ ਸਵਾਲ ਤੁਹਾਨੂੰ ਤਕਲੀਫ ਦੇ ਸਕਦਾ, ਧਾਰੀ ਸਾਹਿਬ ਤੁਸੀਂ ਕਿਸਾਨਾਂ ਦੇ ਆਪਦੇ ਆਪ ਨੂੰ ਬਹੁਤ ਵੱਡੇ ਹਤਾਸ਼ੀ ਕਹਿੰਦੇ ਹੋ, ਤੁਸੀਂ ਇਹਨਾਂ ਦੇ ਨਾਮ ਤੇ ਬਹੁਤ ਵੋਟਾਂ ਲਈਆਂ, ਹੁਣ ਤੀਕਰ 100 ਸਾਲ ਪੁਰਾਣੀ ਪਾਰਟੀ ਆ ਧਾਰਨੀ ਸਾਹਿਬ, ਧਾਰਨੀ ਸਾਹਿਬ ਤੁਹਾਡੇ ਤੋਂ ਕਿਸਾਨਾਂ ਨੂੰ ਇਹ ਉਮੀਦ ਜਾਗੀ ਸੀ ਜੋ ਤੁਸੀਂ ਅਸਤੀਫਾ ਦਿੱਤਾ ਸੀਗਾ ਕਿ ਤੁਸੀਂ ਦੇਸ਼ ਦੇ ਵਿੱਚ ਇੱਕ ਇਹੋ ਜਿਹੀ ਲਹਿਰ ਛੇੜੋਗੇ ਜਿਹਦੇ ਨਾਲ ਖੇਤਰੀ ਪਾਰਟੀਆਂ ਨੂੰ ਇੱਕ ਮੰਚ ਤੇ ਲੈ ਕੇ ਆਓਗੇ ਤੇ ਤੁਸੀਂ ਕਿਸਾਨ ਅੰਦੋਲਨ ਦਾ ਸਾਥ ਦਿਓਗੇ? ਧਾਰਨੀ ਸਾਹਿਬ ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ ਇਹ ਚੀਜ਼ਾਂ ਨਹੀਂ ਕਰ ਸਕੇ, ਤੁਸੀਂ ਖੇਤਰੀ ਪਾਰਟੀਆਂ ਨੂੰ ਜਾਂ ਹਮਖਿਆਲੀ ਪਾਰਟੀਆਂ ਨੂੰ ਇੱਕ ਮੰਚ ਤੇ ਨਹੀਂ ਲਿਆ ਸਕੇ? ਤੁਸੀਂ ਐਲਾਨ ਤਾਂ ਕੀਤਾ ਪਰ ਇਸ ਨੂੰ ਅਮਲੀ ਜਾਮਾ ਨਹੀਂ ਪਹਿਨਾ ਸਕੇ, ਧਾਰਨੀ ਸਾਹਿਬ ਦਿੱਕਤ ਕੀ ਆ ਜੇ ਕਿ ਅੰਦਰ ਖਾਤੇ ਬੀਜੇਪੀ ਨਾਲ ਕੋਈ ਸਾਂਝ ਹੈ? ਧਾਰਨੀ ਸਾਹਿਬ ਇਹ ਸਵਾਲ ਲੋਕ ਪੁੱਛਦੇ ਪਏ ਆ। ਦੇਖੋ ਬਿਲਕੁਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਜੋ ਇੱਕ ਵਾਰ ਇਹਨਾਂ ਦੇ ਨਾਲ ਸਾਡਾ ਟੁੱਟ ਗਿਆ ਰਿਸ਼ਤਾ ਬੜੇ ਬੁਰੇ ਤਰੀਕੇ ਨਾਲ ਟੁੱਟਿਆ। ਔਰ ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਆ ਕਿ ਖੇਤਰੀ ਪਾਰਟੀਆਂ ਨੂੰ, ਦੇਖੋ ਅਸੀਂ ਇੱਕ ਜਿਹੜੀ ਹੈਗੀ ਬਕਾਇਦਾ ਇੱਕ ਕਮੇਟੀ ਬਣਾਈ ਜਿਹਦੇ ਵਿੱਚ ਮਿਸਟਰ ਚੰਦੂ ਬਾਜਰਾ ਐਂਡ ਕੁਛ ਹੋਰ ਬੰਦੇ ਸੀ, ਜਿਹੜੇ ਮਾਇਆਵਤੀ, ਮਮਤਾ ਬੈਨਰਜੀ, ਸਾਰੇ ਜਿਹੜੇ ਹੈਗੇ ਖੇਤਰੀ ਪਾਰਟੀਆਂ ਦੇ ਨੁਮਾਇੰਦੇ ਉਹਨਾਂ ਨੂੰ ਮਿਲ ਕੇ ਆਏ। ਹਾਂ ਠੀਕ ਹੈ ਕਿ ਕੁਛ ਟਾਈਮ ਲੱਗ ਜਾਂਦਾ ਹੈ, ਹਰ ਪਾਰਟੀ ਦੀ ਆਪਣੀ ਕਿਤੇ ਨਾ ਕਿਤੇ ਕੋਈ ਮਜਬੂਰੀ ਵਿੱਚ ਫਸ ਜਾਂਦੀ ਹੈ। ਔਰ ਦੂਜੀ ਗੱਲ ਰਹਿ ਗਈ ਇਹ, ਦੇਖੋ ਅੱਜ ਜੇ ਉੱਥੇ ਦੇਖਿਆ ਜਾਵੇ ਦਿੱਲੀ ਸ਼ੰਭੂ ਬੈਰੀਅਰ ਦੇ ਆਪਣਾ ਸੋਰੀ ਸਿੱਘੂ ਬੈਰੀਅਰ ਦੇ ਉੱਤੇ, ਉੱਥੇ ਕੋਈ ਇਕੱਲਾ ਜਿਹੜਾ ਹੈਗਾ, ਦੇਖੋ ਕਿਸਾਨ ਮੈਂ ਵੀ ਹੈਗਾ, ਮੈਂ ਨਾਲ ਦੀ ਨਾਲ ਜਿਹੜਾ ਹੈਗਾ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਹੈਗਾ, ਆਹ ਰਾਣਾ ਗੁਰਜੀਤ ਸਿੰਘ ਚਾਹਲ ਹੈਗੇ ਆ, ਇਹ ਇੱਕ ਕਾਂਗਰਸ ਦੇ ਨੁਮਾਇੰਦੇ ਵੀ ਹੈਗੇ ਆ, ਔਰ ਦੂਸਰੇ ਪਾਸੇ ਕਿਸਾਨ ਵੀ ਹੈਗੇ ਆ। ਅਸੀਂ ਕੀ ਸਾਡਾ ਯੋਗਦਾਨ ਉਸ ਦੇ ਵਿੱਚ ਗਿਣਿਆ ਨਹੀਂ ਜਾਣਾ? ਧਾਰਨੀ ਸਾਹਿਬ ਉਹਨਾਂ ਦਾ ਸਵਾਲ ਇਹ ਨਹੀਂ ਹੈਗਾ, ਕਿਸਾਨਾਂ ਸਵਾਲ ਹੀ ਨਹੀਂ ਹੈਗਾ, ਉਹ ਕਹਿੰਦੇ ਸਿਆਸੀ ਤੌਰ ਤੇ ਸੁੱਤੇ ਪਏ ਹੋ, ਤੁਹਾਨੂੰ ਸਿਆਸੀ ਤੌਰ ਤੇ ਜੋ ਕਰਨਾ ਚਾਹੀਦਾ ਉਹ ਤੁਸੀਂ ਕਰਦੇ ਨਹੀਂ ਪਏ, ਤੁਸੀਂ ਕਹਿੰਦੇ ਸੀ ਕਿਸਾਨਾਂ ਦੇ ਨਾਲ ਹੈ, ਤੁਹਾਡਾ ਐਕਸ਼ਨ ਪਲਾਨ ਕੀ ਹੈ ਸਰ? ਸਵਾਲ ਤਾਂ ਕਰਦੇ ਪਏ ਕਿਸਾਨ। ਮੈਂ ਦੱਸਦਾ ਜੀ, ਮਿਸਟਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸਭ ਤੋਂ ਵੱਧ ਆਵਾਜ਼ ਜਿਹੜੀ ਹੈਗੀ ਉਠਾਉਣ ਦੀ ਕੋਸ਼ਿਸ਼ ਕਰੀ, ਕੱਲ ਉਸੇ ਦਾ ਵਿਰੋਧ ਹੋ ਗਿਆ। ਹਾਂ ਤਸਵੀਰਾਂ ਉਹੀ ਚੱਲਦੀਆਂ ਪਈਆਂ। ਇੱਕ ਮਿੰਟ ਜੀ, ਹਾਂ ਬੋਲੋ ਬੋਲੋ। ਨਾਲ ਦੀ ਨਾਲ ਜਿਹੜਾ ਹੈਗਾ ਉਹ ਜਦੋਂ ਇੱਕ ਧਰਨੇ ਦੇ ਉੱਤੇ ਬੈਠੇ ਕਿਸਾਨ ਕਹਿ ਰਹੇ ਆ ਕਿ ਅਸੀਂ ਕਿਸੇ ਨੂੰ ਵੜਨੇ ਨਹੀਂ ਦੇਣਾ, ਅਸੀਂ ਕਿਸੇ ਨੂੰ ਵੜਨੇ ਨਹੀਂ ਦੇਣਾ, ਹੁਣ ਹਰੇਕ ਬੰਦੇ ਦੀ ਇੱਜ਼ਤ ਆਪਣੇ ਹੱਥ ਦੇ ਵਿੱਚ ਹੈਗੀ ਆ, ਪਰ ਫੇਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਬਾਕੀਆਂ ਪਾਰਟੀਆਂ ਦੇ ਨੁਮਾਇੰਦੇ ਵੜਨ ਨਹੀਂ ਦੇਣਾ, ਤੁਸੀਂ ਆਪੇ ਕਹੀ ਨਾ, ਸਾਡੇ ਦੇ ਬੰਦੇ ਉੱਥੇ ਬੈਠੇ ਆ, ਕਾਂਗਰਸ ਦੇ ਬੈਠੇ ਆ, ਆਮ ਆਦਮੀ ਪਾਰਟੀ ਦੇ ਬੈਠੇ ਆ, ਵੜਨ ਨਾ ਦੇਣਾ ਇਹ ਨਾ ਕਹੋ ਤੁਸੀਂ। ਪਹਿਲਾਂ ਉਹਨਾਂ ਦਾ ਹੋਰ ਗੱਲ ਸੀ, ਬਾਅਦ ਦੇ ਵਿੱਚ ਹੋਰ ਗੱਲ ਹੋਈ, ਪਰ
ਦੂਜੀ ਗੱਲ ਮੈਂ ਇੱਕ ਗੱਲ ਜ਼ਰੂਰ ਤੇ ਫਿਰ ਧਾਰੀ ਸਾਹਿਬ ਤੁਸੀਂ ਗੱਲ ਕਰ ਲਿਓ ਧਾਰੀ ਸਾਹਿਬ ਫਿਰ ਛੱਡੋ ਨਾ ਤੁਸੀਂ ਕਿਸਾਨਾਂ ਦੀ ਹਮਾਇਤ ਕਿਉਂ ਕਰੀ ਜਾਂਦੇ ਹੋ ਇੱਕ ਮਿੰਟ ਧਾਰੀ ਸਾਹਿਬ ਤੁਸੀਂ ਕਿਸਾਨਾਂ ਦੀ ਹਮਾਇਤ ਕਿਉਂ ਕਰਦੇ ਪਏ ਫਿਰ ਸਰ ਛੱਡੋ ਨਾ ਕਿਸਾਨਾਂ ਨੂੰ ਤੁਸੀਂ ਕਿਸਾਨਾਂ ਦੀ ਹਮਾਇਤ ਵੀ ਕਰਨੀ ਹੈ ਨਾਲ ਵਿਰੋਧ ਵੀ ਕਰਨਾ ਬੋਲੋ ਸਰ ਬੋਲੋ ਸੁਣੋ ਦੇਖੋ ਜੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਹਮਾਇਤ ਨਾ ਕਰਦੇ ਹੁੰਦੇ ਜਿੰਨੇ ਐਫ ਆਈ ਆਰ ਦਰਜ ਹੋਈਆਂ ਉਸ ਦੀ ਕਿਹਨੇ ਇੰਨੀ ਹੈਲਪ ਕੀਤੀ ਮੈਂ ਆਪ ਉੱਥੇ ਦਿੱਲੀ ਦੇ ਵਿੱਚ ਜਾਂਦਾ ਰਿਹਾ ਐਫ ਆਈ ਆਰ ਜਿਹੜੀਆਂ ਹੈਗੀਆਂ ਅਸੀਂ ਉਹ ਲੈ ਕੇ ਜਮਾਨਤਾਂ ਕਰਾਉਂਦੇ ਰਹੇ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਹਟਾ ਦੇਣਾ ਤੁਸੀਂ ਬੈਠ ਕੇ ਨਹੀਂ ਹਟਾ ਸਕਦੇ ਹਰ ਬੰਦੇ ਦੇ ਦਿਮਾਗਾਂ ਦੇ ਵਿੱਚ ਦਿਲਾਂ ਦੇ ਵਿੱਚ ਗੱਲ ਇਹ ਹੈਗੀ ਹੈ ਮੈਂ ਜਿਹਨਾਂ ਲੋਕਾਂ ਦੇ ਐਫ ਆਈ ਆਰ ਜਮਾਈਆਂ ਵੀ ਅਸੀਂ ਮੈਂ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਆਇਆ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਆਇਆ ਠੀਕ ਔਰ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਨੇ ਬਹੁਤ ਕੁਝ ਕੀਤਾ ਹੈਗਾ ਠੀਕ ਹੈ ਧਾਨੀ ਸਾਹਿਬ ਤੁਹਾਡਾ ਵੈਲਿਡ ਪੁਆਇੰਟ ਹੈ ਰਾਣਾ ਬਲਜੀਤ ਸਿੰਘ ਚਹਿਲ ਸਰ ਇੱਕ ਸਵਾਲ ਤੁਹਾਡੇ ਤੇ ਵੀ ਉੱਠਦਾ ਪਿਆ ਕਿ ਤੁਸੀਂ ਇੱਕ ਵਫਦ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਬਹਿ ਜਾਓ ਜਾ ਕੇ ਜਾਂ ਉਹਨਾਂ ਨਾਲ ਮੁਲਾਕਾਤ ਲਈ ਵਕਤ ਮੰਗੋ ਇਹ ਕਿਉਂ ਨਹੀਂ ਕਰਦੇ ਪਏ ਸਿਰਫ ਇੱਕ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਵਾਰ ਵਾਰ ਚੁੱਕਦੇ ਪਏ ਆ ਇਸ ਤੋਂ ਇਲਾਵਾ ਨਾ ਤਾਂ ਚੀਫ ਮਿਨਿਸਟਰ ਵੱਲੋਂ ਇਹ ਆਵਾਜ਼ ਉੱਠਦੀ ਪਈ ਹੈ ਵਿਰੋਧੀ ਧਿਰਾਂ ਤੁਹਾਨੂੰ ਵਾਰ ਵਾਰ ਕਹਿੰਦੀਆਂ ਪਈਆਂ ਇੱਕ ਵਫਦ ਲੈ ਕੇ ਚੱਲੋ ਅਸੀਂ ਤੁਹਾਡੇ ਨਾਲ ਖੜੇ ਹਾਂ ਕਿਉਂ ਨਹੀਂ ਤੁਰਦੇ ਪਏ ਏਪੀ ਸਾਹਿਬ ਜਿੱਥੋਂ ਤੱਕ ਤੁਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦੇ ਹੋ ਜਦੋਂ ਇਹ ਕਾਲੇ ਕਾਨੂੰਨ ਲਿਆਉਣ ਦੀਆਂ ਗੱਲਾਂ ਹੋ ਰਹੀਆਂ ਸੀ ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਹੈ ਸਭ ਤੋਂ ਪਹਿਲਾਂ ਸਾਡੇ ਹੀ ਸਾਂਸਦ ਸੀ ਜਿਨ੍ਹਾਂ ਨੇ ਉੱਥੇ ਪ੍ਰੋਟੈਸਟ ਕੀਤਾ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਢਿੱਲੋਂ ਉਸ ਤੋਂ ਬਾਅਦ ਜਾ ਕੇ ਜਿੱਥੋਂ ਤੱਕ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਦੇ ਹੋ ਬਿਲਕੁਲ ਧਾਰਨੀ ਸਾਹਿਬ ਦੀ ਇਹ ਗੱਲ ਸਹੀ ਮੈਂ ਮੰਨਦਾ ਇਹਨਾਂ ਨੇ ਪਹਿਲਾਂ ਹੀ ਇਹ ਚੀਜ਼ ਅਨਾਊਂਸ ਕਰਤਾ ਕਿ ਸਾਡੀ ਜਿਹੜੀ ਇੱਕ ਫੈਸਲਾ ਉਹਦੇ ਵਿੱਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ ਤੇ ਜਿੱਥੋਂ ਤੱਕ ਤੁਸੀਂ ਸੀਐਮ ਸਾਹਿਬ ਦੀ ਗੱਲ ਕਰਦੇ ਉਹਨਾਂ ਨੇ ਮੋਦੀ ਸਾਹਿਬ ਤੋਂ ਟਾਈਮ ਮੰਗਿਆ ਸੀ ਹੋਮ ਮਿਨਿਸਟਰ ਪਰ ਉਹਨਾਂ ਨੂੰ ਜਦੋਂ ਟਾਈਮ ਨਹੀਂ ਮਿਲਿਆ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਨਿਰਾਸ਼ ਨਾ ਹੋਏ ਉਹਨਾਂ ਨੇ ਜਿੰਨਾ ਆਪਦੇ ਪੱਧਰ ਤੇ ਕਰ ਸਕਦੇ ਸੀ ਉਹ ਕੀਤਾ ਤੇ ਉਸ ਤੋਂ ਬਾਅਦ ਜਦੋਂ ਵੀਡੀਓ ਕਾਨਫਰੰਸਿੰਗ ਕੀਤੀ ਆ ਉਦੋਂ ਇਹਨਾਂ ਨੇ ਸਮੂਹ ਇੱਕ ਟੇਬਲ ਦੇ ਉੱਪਰ ਇੱਕ ਮੰਚ ਦੇ ਉੱਪਰ ਸਾਰੀਆਂ ਪਾਰਟੀਆਂ ਨਾਲ ਗੱਲ ਕਰਦੇ ਰਹੇ ਆ ਸਰਵਦਲੀ ਮੀਟਿੰਗ ਦੇ ਵਿੱਚ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ ਸੁਝਾਅ ਲਏ ਗਏ ਆ ਠੀਕ ਕੁਲਦੀਪ ਧਾਲੀਵਾਲ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਨਹੀਂ ਦਿੰਦੀ ਸਰਕਾਰ ਰਾਣਾ ਬਲਜੀਤ ਸਿੰਘ ਚੱਲ ਕਹਿ ਰਹੇ ਧਾਲੀਵਾਲ ਸਾਹਿਬ ਹੁਣ ਆਵਾਜ਼ ਆ ਰਹੀ ਹੈ ਹੈਲੋ ਧਾਲੀਵਾਲ ਸਾਹਿਬ ਆਵਾਜ਼ ਆ ਰਹੀ ਹੈ ਚਲੋ ਮੈਂ ਤੁਹਾਡੇ ਕੋਲ ਵਾਪਸ ਆ ਜਾਊਂ ਜਦੋਂ ਤੁਹਾਡੇ ਕੋਲ ਆਵਾਜ਼ ਆਉਣੀ ਸ਼ੁਰੂ ਹੋ ਗਈ ਮੇਰੀ ਪ੍ਰਸਮਨਜੀਤ ਸਿੰਘ ਵੈਸੇ ਇਹ ਸੰਯੁਕਤ ਕਿਸਾਨ ਮੋਰਚੇ ਨੂੰ ਅਜੇ ਤੱਕ ਕਿਸੇ ਨੇ ਸਵਾਲ ਨਹੀਂ ਕੀਤਾ ਗਾ ਪਰ ਇਹ ਸਵਾਲ ਉੱਠ ਰਿਹਾ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਆਪਣੇ ਇਸ ਫੈਸਲੇ ਤੇ ਮੁੜ ਗੌਰ ਕਰਨਾ ਚਾਹੀਦਾ ਕਿ ਅਸੀਂ ਸਿਆਸਤਦਾਨਾਂ ਨੂੰ ਉੱਥੇ ਵੜਨ ਨਹੀਂ ਦੇਣਾ ਜਾਂ ਮੰਚ ਤੇ ਚੜ੍ਹਨ ਨਹੀਂ ਦੇਣਾ ਪ੍ਰਸਮਨਜੀਤ ਸਿੰਘ ਇਹ ਫੈਸਲਾ ਇਸ ਫੈਸਲੇ ਤੇ ਸਵੈ ਪੜਚੋਲ ਦੀ ਲੋੜ ਹੈਗੀ ਹੈ ਜਾਂ ਨਹੀਂ ਇਹ ਅਟਲ ਹੈ ਫੈਸਲਾ ਦੇਖੋ ਜਿਹੜੀਆਂ ਵੋਟਾਂ ਆ ਉਹ ਤੇ ਪਾਉਣੀਆਂ ਹੀ ਪੈਂਦੀਆਂ ਆ ਔਰ ਸਾਰੇ ਅਸੀਂ ਸਿਟੀਜ਼ਨ ਆ ਕਿਸਾਨ ਵੀ ਸਿਟੀਜ਼ਨ ਆ ਮਜ਼ਦੂਰ ਵੀ ਤੇ ਜਿਹਨੂੰ ਅਸੀਂ ਜਨ ਅੰਦੋਲਨ ਕਹਿੰਦੇ ਆ ਉਹ ਵੀ ਇੱਥੇ ਦੇ ਸਿਟੀਜ਼ਨ ਆ ਵੋਟਰ ਹੈ ਵੋਟਾਂ ਅਸੀਂ ਘਰ 'ਚ ਤੇ ਰੱਖਣੀਆਂ ਨਹੀਂ ਹੈ ਜੇ ਆਪਣੀ ਪੋਲੀਟੀਕਲ ਪਾਰਟੀ ਨਹੀਂ ਤੇ ਕਿਤੇ ਨਾ ਕਿਤੇ ਤੇ ਉਹ ਵੋਟਾਂ ਪਾਉਣੀਆਂ ਹੀ ਹੈਗੀਆਂ ਤੇ ਪਾਉਣੀਆਂ ਚਾਹੀਦੀਆਂ ਇਹ ਤੁਹਾਡਾ ਸਵਾਲ ਬੜਾ ਪੇਚੀਦਾ ਹੈ ਮੈਨੂੰ ਮੈਂ ਬੜਾ ਹੈਰਾਨ ਆ ਕਿ ਮੈਨੂੰ ਕਲਕੱਤਿਓਂ ਅੱਜ ਫੋਨ ਆ ਕੇ ਕਿਸੇ ਤੋਂ ਇਹ ਪਤਾ ਲੱਗਾ ਕਿ ਜਿਹੜੇ ਗਾਜ਼ੀਪੁਰ ਬਾਰਡਰ ਹੈਗਾ ਉੱਥੇ ਦੋ ਕਿਸਮ ਦੀਆਂ ਸਟੇਜਾਂ ਹੈਗੀਆਂ ਇੱਕ ਕਿਸਾਨਾਂ ਦੀ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਹੈ ਜਿੱਥੇ ਕੋਈ ਪੋਲੀਟੀਕਲ ਪਾਰਟੀ ਸਟੇਜ 'ਤੇ ਨਹੀਂ ਚੜ੍ਹ ਸਕਦੀ ਪਰ ਉਹਨਾਂ ਨੇ ਇੱਕ ਅਲੱਗ ਵੀ ਮੰਚ ਬਣਾ ਲਿਆ ਜਿੱਥੇ ਪੋਲੀਟੀਕਲ ਪਾਰਟੀਆਂ ਗੱਲ ਕਰ ਸਕਦੀਆਂ ਅਤੇ ਕਿਸਾਨ ਸ਼ਾਇਦ ਉਹਨਾਂ ਨੂੰ ਸੁਣ ਸਕਦੇ ਇਹ ਮੈਨੂੰ ਇੱਥੋਂ ਦੀ ਗੱਲ ਮੇਰਾ ਮੈਂ ਅਜੇ ਵੇਰੀਫਾਈ ਨਹੀਂ ਕੀਤਾ ਮੈਨੂੰ ਇੱਕ ਘੰਟਾ ਪਹਿਲਾਂ ਇਹ ਫੋਨ ਆਇਆ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਇੱਕ ਪੋਲੀਟੀਕਲ ਪਾਰਟੀਆਂ ਨਾਲ ਵੀ ਕੋਈ ਡਾਇਲੋਗ ਕਰਨ ਲਈ ਕੋਈ ਪਬਲਿਕ ਪਲੇਟਫਾਰਮ ਜੇ ਹੋ ਜਾਏ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ ਕਿਉਂਕਿ ਆਪਾਂ ਉਹਨਾਂ ਨੂੰ ਬਾਹਰ ਆਫਟਰਆਲ ਜੇ ਅਸੀਂ ਕੰਪੇਨ ਕਰਨ ਜਾਂਦੇ ਹਾਂ ਕਿ ਬੀਜੇਪੀ ਨੂੰ ਦੇਸ਼ 'ਚੋਂ ਹਟਾਓ ਤਾਂ ਉਹ ਪੋਲੀਟੀਕਲ ਪਲਾਏ ਹੈਗਾ ਆ ਜੇ ਅਸੀਂ ਸਰਕਾਰ ਦੇ ਨਾਲ ਬੀਜੇਪੀ ਦੇ ਲੀਡਰਾਂ ਦੇ ਨਾਲ ਭਾਵੇਂ ਉਹ ਸਰਕਾਰ ਹੈਗੀ ਆ ਪਰ ਹੈ ਤੇ ਬੀਜੇਪੀ ਦੇ ਹੀ ਬੰਦੇ ਖੱਟਰ ਵੀ ਐਜ ਬੀਜੇਪੀ ਕੰਮ ਕਰਦੇ ਉੱਥੇ ਜਦੋਂ ਗੱਲਾਂ ਕਰਦੇ ਆ ਆਪਣੀ ਪਾਰਟੀ ਕਰਕੇ ਗੱਲਾਂ ਕਰਦੇ ਆ ਤੇ ਇਸ ਲਈ ਜਦੋਂ ਅਸੀਂ ਉੱਥੇ ਜਾਂਦੇ ਵੀ ਆ ਸਰਕਾਰ ਨਾਲ ਵੀ ਗੱਲਾਂ ਕਰਦੇ ਹਾਂ ਤਾਂ ਆਫਟਰਆਲ ਉਹ ਵੀ ਇੱਕ ਪੋਲੀਟੀਕਲ ਬੰਦਿਆਂ ਦੇ ਨਾਲ ਹੀ ਗੱਲ ਕਰਦੇ ਮੇਰਾ ਖਿਆਲ ਹੈ ਕਿ ਇਹਦਾ ਕੋਈ ਥੋੜਾ ਬਹੁਤ ਰਿਵਿਊ ਕਰਨ ਦੀ ਲੋੜ ਜ਼ਰੂਰ ਹੈਗੀ ਆ ਹਾਂਜੀ ਰਿਵਿਊ ਹੋਣਾ ਚਾਹੀਦਾ ਪ੍ਰਸਮਨਜੀਤ ਸਿੰਘ ਬਿਲਕੁਲ ਮੇਰੇ ਸਵਾਲ ਹੋ ਰਿਹਾ ਪ੍ਰਸਮਨਜੀਤ ਸਿੰਘ ਤੁਹਾਡੇ ਨਾਲ ਲਗਾਤਾਰ ਰਾਬਤਾ ਰਹਿੰਦਾ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਨਾਲ
कि वो ये सोच रहे आपके पद्धर से जां उत्थे भी एक वक्खरा धड़ा बन गया कि जिहड़ा ये कहिंदा है कि तुसीं ये फैसला गलत किया। रसमजीत सिंह नहीं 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 मैं तुहानूं एक गल दस दिया कि जो उन्होंने फैसला किया बिल्कुल ठीक किया और उसकी बड़ी भरमी उन्होंने सपोर्ट आ लोगों की बहुत ही लोग उदास ते निराश आ पोलीटिकल जो पार्टियां कर दियां एज ए क्लास ये नहीं भी एक बहुत चंगी आ दूजी आ उन्नी की दा किसी का फर्क हो सकता पर बाई एंड लार्ज जे पंजाब नूं कमजोर किया पंजाबियों ते लोगों नूं कमजोर किया जां समुचे देश की जनता नूं कमजोर किया तां इह जिहड़ा नवां राजनीतिक कल्चर इत्थे राजनीतिक वतीरा बन गया है इस जमात का उहदे तों दुखी हो गए उन्होंने ये फैसला किया मैनूं उहदे च कोई गलत नहीं लगता पर की असीं बिल्कुल आउण वाले समय च अपने आप नूं अलग थलग रखना। हुण मैं गल कहनी चाहुंदा अपनी इस करके कि यूपी है यूपी दे विच की हुण किसान कह रहे अगे ही कहिंदे कि असीं जाणा एंटी जाणी है जिथे जिथे भी बीजेपी दीआं सरकारां चारे सूबिआं च हैगीआं भावें इत्थे पंजाब च नहीं है कि असीं विरुद्ध कंपेन करन जावांगे और इहदा मतलब फिर एक आपां पोलीटिकल स्टैंड ते लवांगे ना उसे ही स्टेजां दे उत्ते हो सकता है कि दूसरिया रीजनल पार्टियां भी आके स्टेजा ते बोलन इसलिए थोड़ा बहुत इस नूं किवें फ्लैक्सीबिलिटी लियाउणी आ जे इहदे बारे रिव्यू कर लिया जाए तो कोई बहुत वड्डी अतकथनी भी नहीं होगी। चलो एक होर छोटा ब्रेक लूंगा ब्रेक तो वापस आ रहे हैं बाकी मेहमानों का भी टेक लेना है। यह सवाल उठ नहीं रहा पर यह सवाल हुण पुछना पवेगा जी सवाल अज ना पुछा तो कित ना हो जाए देर हो जाए तो जिहड़ा टकराव होर वधदा जाए डेडलॉक हो सकता होर लंबा चला जाए जे सवाल अज खड़ा किया जाऊगा तो एक संयुक्त किसान मोर्चा वह भी आपकी बैठक के इस सवाल के उत्ते गौर कर सकता है जिहड़ियां सियासी पार्टियां हैगियां सियासी धिर आपदे आप नूं अलग थलग महसूस करदियां पईआं ने ओ सियासी धिर जिहड़ियां ओह केंद्र सरकार दे नाल गलबात करके दोहां धिरां दे विच गलबात करवा सकदियां गलबात होनी चाहिए है जो गलबात होगी तो ही गल बनेगी। वापस आके फिर पूछूंगा सवाल तो बड़ा सवाल एक पूछ रहे हैं सत्तवें महीने पुजे किसान अंदोलन का सियासतदाना को हुण की हाल है। कुलदीप धालीवाल जी मेरी आवाज़ तुहाडे तक पहुँचती पी है कांग्रेस स्पोक्सपर्सन ये गल कह रहे हैं कि मुख्यमंत्री नूं मिलन तक का वक्त नहीं दिंदी केंद्र सरकार सच है ये देखो ये कोई रजवाड़ा शाही जी सरकार नहीं हैगी मैं कांग्रेस के बुलारे चहल साहब बैठे दसना चाहना असीं एक आत्म मानववाद के सिद्धांत से चलण वाले लोग हैं और इतने कोई भी स्वयं सेवक जाके राष्ट्रपति तक का कुंडा खड़का सकता है तो बड़ी, बड़ी को... वतीरा उन्होंने सरकार से एमएलए ना होंगे उन्होंने लगता भी उदा का ही उत्थे होंगे इस तरह की कोई गल नहीं। चलो ठीक है ए, एक एक जो सलाह मंच तुम दे धालीवाल साहब तुम सुनेहा ला सकते हो सरकार तक जिथे जिथे तुम लगता कि अंदोलन ज्यादा फैलिया होया उत्तर प्रदेश है हरियाणा पंजाब है दिल्ली है ज वैसट बंगाल जिथे इंपैक्ट पिया कि तुसी इन्हां सारे चीफ मिनिस्टर नूं बुला के कोई गलबात कर सकते हो उस तो बाद किसानां नाल गल कर लो तुसी इन्हां चीफ मिनिस्टर नूं पुछ सकते हो जां नहीं जरूरत हैगी तुहानूं लगदा कि तुहानूं सब कुछ पता। देखो तुहाडा तुहाडा बहुत वाजिब सवाल है केपी देखो अज खेतीबाड़ी मंत्री जी ने तां स्पष्ट तौर ते कहता कि साढ़े दरवाजे खुले आ भावें कोई कल्ली जथेबंदी भावें स्टेटां दे मुख्यमंत्री भावें सारे आके गल कर लो और मेन उहदे च रोड़ा किस गल दा अड़िया होया एजेंडे दा एजेंडा की होएगा गलबात दा एजेंडा तय होना है वो, और मैनू लगता किसान जथेबंदियों का कोई नुमाइंदा अपने नाल जिहड़ा मैं प्रेस साहब मेरे बहुत सत्कारयोग है पर एजेंडा तय करने वास्ते किसान जथेबंदियों ने भी आपका जिहड़ा कमर कसे कर ले है तो वह एजेंडा तय होने तो बाद भावें मुख्यमंत्री जाए भावें साधारण बंदा जाए भावें कोई जाए गलबात होएगी नहीं तुसी एक कॉल आपके वालों नहीं कर सकते गे तुसी यही कहना है एक फोन कॉल दूर है प्रधानमंत्री तोमर साहब कहणगे असी रात नूं भी गलबात लई तैयार हैं रपील नूं छड्ड दो पासे होर कोई प्रस्ताव लैके आओ फिर असी बैठांगे जो तुसी फैसला एक मिनट धालीवाल साहब जो तुसी किसानां नूं कहिंदे तुसी एक फैसला करके साडे नाल मीटिंग करदे हो तां नतीजा नहीं निकलना हुण तुसी वी एक फैसला करके मीटिंग करन लई सद्दा दे रहे हो तां नतीजा थोड़ी निकलूगा तुसी पहलां ही कहता सर थोड़ा फ्लैक्सीबल तां होणा पऊगा ना दोनों धिरां नूं धालीवाल साहब देखो जिहड़ी गल मैं जिन्नी क मेरी समझ आ बहुत छोटी समझ आ मैं कोई पार्टी लैवल दा एड्डा वड्डा नुमाइंदा नहीं पर जिस लैवल ते गल अज खड़ी है वह एजेंडे ते ही खड़ी है एजेंडा तय होण तों बाद गलबात जरूर होई। राणा बलजीत चल सर तुसी कोई उद्यम कर लो आपदी पार्टी वालों सारियां धिरां इकट्ठियां हो जाओ कोई प्रधानमंत्री साहब तक गल करो राणा बलजीत चल इदा तो नहीं होना चाहिए सर वो इन्नी देर दी उत्थे बैठे है ते असी इत्थे स्टूडियो च बैठ के डिबेटा करी जांदे सिर्फ राणा चल नहीं नहीं केपी साहब मैं तां तुहाडे पहलां भी इस मंच दे उपर ये गल कहना हुंना भी अद्धा घंटा असी हवा दे उत्ते गल्लां करके चले जांदे आ जिन्हां दी ग्राउंड रियलिटी कोई नहीं हुंदी हुण ये गल करदे आ मेरे वीर धालीवाल साहब गल कर रहे आ कि जी ये रजवाड़ा शाही दी सरकार दी मजबूती दी आ फिर इन्हां ने कदे तोमर साहब कहिंदे आ जी रात नूं आ जाओ
ਫਿਰ ਕਦੇ ਕਹਿ ਦਿੰਦੇ ਕੌਲ ਇੱਕ ਵੇਕ ਆ ਕਿ ਦੇਖੋ ਅਸੀਂ ਆਪ ਹੀ ਵੋਟ ਮੰਗਦੇ ਹਾਂ ਜਦੋਂ ਵੀ ਵੋਟ ਲੈਣੀ ਆ ਲੋਕਾਂ ਚ ਜਾਂਦੇ ਹਾਂ ਅੱਜ ਜੇ ਲੋਕਾਂ ਦੇ ਮੁੱਦਿਆਂ ਦੀ ਗੱਲ ਆ ਕਿਸਾਨਾਂ ਦੇ ਬਿਨਾਂ ਦੀ ਗੱਲ ਆ ਤਾਂ ਅਸੀਂ ਆਪ ਅਪਰੋਚ ਕਰਨੀ ਠੀਕ ਠੀਕ ਅਮਰਜੀਤ ਸਿੰਘ ਧਾਰਨੀ ਤੁਹਾਡੀ ਪਾਰਟੀ ਨੂੰ ਸਰ ਪਹਿਲ ਕਰਨੀ ਚਾਹੀਦੀ ਹੈ ਧਾਰਨੀ ਸਾਹਿਬ ਜੇ ਤੁਸੀਂ ਵਾਕਈ ਕਿਸਾਨਾਂ ਦੇ ਲਈ ਸੰਜੀਦਾ ਹੋ ਕਿਸਾਨ ਹਿਤੈਸ਼ੀ ਤੁਸੀਂ ਆਪਦੇ ਆਪ ਨੂੰ ਕਹਿੰਦੇ ਹੋ ਧਾਰਨੀ ਸਾਹਿਬ ਤੁਹਾਨੂੰ ਕੋਈ ਪਹਿਲ ਕਰਨੀ ਚਾਹੀਦੀ ਹੈ ਡੈਡਲੋਕ ਤੜਵਾਉਣਾ ਚਾਹੀਦਾ ਧਾਰਨੀ ਸਾਹਿਬ ਦੇਖੋ ਏਪੀ ਜੀ ਮੈਂ ਇਹ ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਨਾ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈ ਕਿ ਅੱਜ ਦਾ ਜਿਹੜਾ ਆਪਣਾ ਵਿਸ਼ਾ ਸ਼ੁਰੂ ਹੋਇਆ ਸੀ ਨੈਤਿਕਤਾ ਔਰ ਪੋਲੀਟੀਕਲ ਪਾਰਟੀਆਂ ਨੂੰ ਕਿਸਾਨਾਂ ਵੱਲੋਂ ਬੂਟਾ ਸਿੰਘ ਮੁਰਜ ਗਿੱਲ ਦਾ ਬਿਆਨ ਆਇਆ ਕਿ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹਰਮੀਤ ਕਾਦੀਆਂ ਹਰਾਂ ਦਾ ਬਿਆਨ ਚਲੋ ਠੀਕ ਬੋਲੋ ਹਾਂ ਉਹਨਾਂ ਦਾ ਵੀ ਆਇਆ ਜੀ ਪਹਿਲਾਂ ਬੂਟਾ ਸਿੰਘ ਮੁਰਜ ਗਿੱਲ ਦਾ ਠੀਕ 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 ਹੈ ਦੇਖੋ ਇਹਨਾਂ ਚੀਜ਼ਾਂ ਨੂੰ ਆਪਾਂ ਜੇ ਆਪਾਂ ਸਾਰੇ ਪਾਸੇ ਦੇਖਿਆ ਜਾਵੇ ਦੇਖੋ ਕਿਸਾਨਾਂ ਨੂੰ ਇੱਕ ਗੱਲ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਜੇ ਤਾਂ ਕਿਸਾਨ ਟਕੈਤ ਸਾਹਿਬ ਜਾਂਦੇ ਹੈਗੇ ਆ ਉਹਨਾਂ ਕੋਲ ਆਪਣੇ ਮਮਤਾ ਬੈਨਰਜੀ ਕੋਲ ਤਾਂ ਇਹ ਜਿਹੜੀ ਹੈਗੀ ਆ ਪੋਲੀਟੀਕਲ ਕੋਈ ਜਿਹੜੀ ਹੈਗੀ ਆ ਇਹਨਾਂ ਦੀ ਆਪਸ ਦੇ ਵਿੱਚ ਇੰਟਾਚੇਬਿਲਟੀ ਨਹੀਂ ਹੈਗੀ ਦੂਜੀ ਗੱਲ ਇੱਕ ਅੱਜ ਨਾ ਮੈਨੂੰ ਇੰਗਲੈਂਡ ਤੋਂ ਇੱਕ ਨਾ ਕਾਲ ਕਿਸੇ ਨੇ ਰਿਕਾਰਡ ਕਰਕੇ ਭੇਜੀ ਕਿ ਇੱਕ ਰੋਲਦੂ ਸਿੰਘ ਜਿਹੜੇ ਇਹਨਾਂ ਦੇ ਮੈਂਬਰ ਹੈਗੇ ਉਹਨਾਂ ਨੂੰ ਉਹਨਾਂ ਨੇ ਫੋਨ ਕੀਤਾ ਬਾਲੀ ਕਿ ਤੁਸੀਂ ਬਲਦੇਵ ਸਿੰਘ ਮਾਨ ਦੇ ਭੋਗ ਦੇ ਉੱਤੇ ਕਿਉਂ ਗਏ ਉੱਥੇ ਉਹਦਾ ਜਿਹੜਾ ਹੈਗਾ ਤੁਸੀਂ ਵਰਸੀ ਮਨਾਉਣ ਲਈ ਗਏ ਜਿਹੜੇ 400 ਕਿਸਾਨਾਂ ਦੀ ਡੈਥ ਹੋਈ ਆ ਉਹਨਾਂ ਦੀ ਵਰਸੀ ਮਨਾਓ ਨਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਗਗਨ ਮਾਨ ਦੇ ਕਹਿਣ ਤੇ ਮਨਾਓ ਉਹਨਾਂ ਨੇ ਇਸ ਗੱਲ ਨੂੰ ਐਡਮਿਟ ਕਰਿਆ ਕਿ ਮੇਰੀ ਬਹੁਤ ਵੱਡੀ ਗਲਤੀ ਹੈ ਉਸ ਬੰਦੇ ਨੇ ਗਗਨ ਮਾਨ ਦੇ ਬਹਾਦਰ ਬਾਰੇ ਸੋਨੀਆ ਮਾਨ ਉਹਨਾਂ ਨੇ ਉਹ ਵੀ ਕਿਹਾ ਕਿ ਉਹਨਾਂ ਨੇ ਜਿਹੜਾ ਹੈਗਾ ਕੀ ਕੁਛ ਕੀਤਾ ਜਦੋਂ ਉਹਨੇ 1984 ਤੋਂ 1980 ਤੋਂ ਸਾਰਾ ਮੁੱਦਾ ਸਰ ਜੇ ਆਪਾਂ ਇਹ ਮੁੱਦੇ ਨੂੰ ਡੀਰੇਲ ਕਰਨਾ ਧਾਰਨੀ ਸਾਹਿਬ ਤੇ ਮੇਰੇ ਕੋਲ ਹੋਰ ਵੀ ਬੜੇ ਇਸ਼ੂ ਹੈਗੇ ਸਰ ਉੱਥੇ ਆਉਂਦਾ ਜੀ ਉੱਥੇ ਆਉਂਦਾ ਫਿਰ ਤਾਂ ਸਰ ਫਿਰ ਤਾਂ ਮੈਂ ਇਹ ਸਵਾਲ ਖੜਾ ਕਰਦਾ ਸਰ ਇਹ ਸਾਰੀਆਂ ਸਿਆਸੀ ਧਿਰਾਂ ਜਿਹੜੀਆਂ ਉਹ ਕਿਸਾਨ ਖੁਦਕੁਸ਼ੀਆਂ ਲਈ ਜ਼ਿੰਮੇਵਾਰ ਹੈ ਤੁਸੀਂ ਵੀ ਉਹਨਾਂ ਵਿੱਚ ਖੜੇ ਹੋ ਧਾਰਨੀ ਸਾਹਿਬ ਇਹਦਾ ਜਵਾਬ ਦੇ ਦੋਗੇ ਤੁਸੀਂ ਬਿਲਕੁਲ ਬਿਲਕੁਲ ਮੈਂ ਦੱਸਦਾ ਹੈਗਾ ਜੀ ਦੇਖੋ ਸਾਨੂੰ ਤੁਸੀਂ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ ਕਿਉਂਕਿ ਜਿੰਨਾ ਕੁ ਕਿਸਾਨਾਂ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਮੇਰਾ ਖਿਆਲ ਕਿਸੇ ਹੋਰ ਸਰਕਾਰ ਨੇ ਨਹੀਂ ਕੀਤਾ ਪਰ ਹਾਂ ਤੁਹਾਡੀ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਹੈਗਾ ਅਸੀਂ ਵੀ ਆਪਣੀ ਪਾਰਟੀ ਦੇ ਵਿੱਚ ਇਹ ਗੱਲ ਕਰਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਾਂਗੇ ਕਿ ਇਹਨਾਂ ਦੇ ਨਾਲ ਜ਼ਰੂਰ ਜਿਹੜਾ ਹੈਗਾ ਇੱਕ ਰਾਬਤਾ ਜ਼ਰੂਰ ਬਣਾਉਣਾ ਚਾਹੀਦਾ ਔਰ ਇਹ ਪਾਰਟੀ ਦੇ ਵਿੱਚ ਗੱਲ ਚੱਲ ਰਹੀ ਹੈ ਠੀਕ ਹੈ ਪ੍ਰਸਮ ਮਨਜੀਤ ਸਿੰਘ ਪ੍ਰਸਮ ਮਨਜੀਤ ਸਿੰਘ ਸਵਾਲ ਉਹਨੇ ਇਹ ਹੈਗਾ ਕਿ ਅਨੈਤਿਕਤ ਵਾਲਾ ਸਵਾਲ ਕਿਹਦੇ ਤੇ ਖੜਾ ਹੁੰਦਾ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਤੇ ਵੀ ਉਨਾ ਹੀ ਖੜਾ ਹੁੰਦਾ ਜਿੰਨਾ ਸਿਆਸਤਦਾਨਾਂ ਤੇ ਖੜਾ ਹੁੰਦਾ ਜਾਂ ਉਹਨਾਂ ਨੂੰ ਅਸੀਂ ਮਨਫੀ ਕਰਕੇ ਦੇਖੀਏ ਕਿਸਾਨ ਜਥੇਬੰਦੀਆਂ ਨੁਮਾਇੰਦਿਆਂ ਨੂੰ ਇਹ ਵਾਰ ਵਾਰ ਕਹਿ ਰਿਹਾ ਮਿਸਟਰ ਟਕੈਤ ਉੱਥੇ ਜਾ ਕੇ ਮਿਲਦੇ ਆ ਗਾਜ਼ੀਪੁਰ ਬਾਰਡਰ ਦਾ ਤੁਸੀਂ ਲੋਕ ਜ਼ਿਕਰ ਕਰਦੇ ਪਏ ਹੋ ਇਹ ਖੁਦ ਗਾਜ਼ੀਪੁਰ ਬਾਰਡਰ ਤੇ ਆਪ ਅਕਾਲੀ ਦਲ ਉੱਥੇ ਵੀ ਜਾ ਕੇ ਆਇਆ ਸੀਗਾ ਬਹੁਤ ਸਮਾਂ ਪਹਿਲਾਂ ਜੇ ਤੁਹਾਨੂੰ ਯਾਦ ਹੋਵੇ ਪ੍ਰਸਮ ਮਨਜੀਤ ਸਿੰਘ ਦੇਖੋ ਕਈ ਇਹਦੇ ਚ ਪੇਜ ਹੈਗੇ ਆ ਇਸੇ ਕਰਕੇ ਮੈਂ ਕਿਹਾ ਰਿਵਿਊ ਜਦੋਂ ਵੀ ਕਰਦਾ ਮੰਨ ਲਓ ਆਪਾਂ ਪਹਿਲਾਂ ਉੱਥੇ ਵੈਸਟ ਬੰਗਾਲ 'ਚ ਗਏ ਹਾਂ ਅਸੀਂ ਕਿਸੇ ਪੋਲੀਟੀਕਲ ਲੀਡਰ ਨੂੰ ਉੱਥੇ ਨਹੀਂ ਮਿਲੇ ਇਹ ਹਾਲਾਂਕਿ ਇਨਵੀਟੇਸ਼ਨ ਮਮਤਾ ਦੀ ਪਾਰਟੀ ਵੱਲੋਂ ਸੀ ਬੜੇ ਸਾਰੇ ਲੀਡਰ ਉੱਥੇ ਕੌਂਸ਼ੀਅਸ ਸੀਗੇ ਕਿ ਆਪਾਂ ਬਿਲਕੁਲ ਇਹੋ ਜਿਹਾ ਕੋਈ ਵੀ ਆਪਣਾ ਰਿਲੇਸ਼ਨ ਰਾਜਨੀਤਿਕ ਕਿਸੇ ਵੀ ਵਿਰੋਧੀ ਪਾਰਟੀ ਦੇ ਜਾਂ ਕਿਸੇ ਰੂਲਿੰਗ ਪਾਰਟੀ ਦੇ ਨਾਲ ਨਹੀਂ ਲੈ ਕੇ ਜਾਣਾ ਉਹਦੇ 'ਚ ਉਹ ਕਾਮਯਾਬ ਵੀ ਹੋਏ ਪਰ ਹੁਣ ਜਦੋਂ ਉੱਥੇ ਉਹ ਕਿਸੇ ਦਾ ਧੰਨਵਾਦ ਕਰਨਾ ਆਉਣਾ ਚਾਹੁੰਦੀ ਆ ਔਰ ਟਕੈਤ ਸਾਹਿਬ ਉੱਥੇ ਜਾ ਕੇ ਇਨਵੀਟੇਸ਼ਨ ਵੀ ਦੇ ਕੇ ਆ ਗਏ ਤੇ ਜੇ ਉਹ ਸਿੰਘੂ ਬਾਰਡਰ ਤੇ ਆ ਕੇ ਬੋਲੂਗੀ ਤੇ ਉਹ ਵੀ ਤੇ ਇੱਕ ਪੋਲੀਟੀਕਲ ਪਾਰਟੀ ਦੀ ਲੀਡਰ ਆ ਕਿ ਉਹਨੂੰ ਬੋਲਣ ਦਿੱਤਾ ਜਾਊਗਾ ਕਿ ਨਹੀਂ ਜਾਂ ਠੀਕਰੀ ਤੇ ਬੋਲੂਗੀ ਕਿ ਨਹੀਂ ਬੋਲੂਗੀ ਜੇ ਉਸ ਤੇ ਨਹੀਂ ਬੋਲੂਗੀ ਤੇ ਕਿੱਥੇ ਬੋਲੂਗੀ ਜੇ ਧੰਨਵਾਦ ਕਰਨਾ ਤੇ ਉਹਦਾ ਵੈਲਕਮ ਕਰਨਾ ਕਿ ਨਹੀਂ ਕਰਨਾ ਜੇ ਉੱਥੇ ਲੋਕ ਵੈਲਕਮ ਕਰ ਰਹੇ ਵੈਸਟ ਬੰਗਾਲ ਦੇ ਕਿਸਾਨ ਸਾਡਾ ਵੈਲਕਮ ਕਰ ਰਹੇ ਇਸ ਲਈ ਇਹ ਥੋੜਾ ਜਿਹਾ ਪਚੀਦਾ ਮਾਮਲਾ ਹੈਗਾ ਇਸ ਨੂੰ ਅਸੀਂ ਆਪਣਾ ਸਿਰਫ ਤੇ ਸਿਰਫ ਜਨ ਅੰਦੋਲਨ ਜਾਂ ਕਿਸਾਨ ਅੰਦੋਲਨ ਤੱਕ ਲਗਾਤਾਰ ਵਾਟਰ ਟਾਈਟ ਕੰਪਾਰਟਮੈਂਟ ਵਾਂਗੂ ਨਹੀਂ ਰੱਖ ਸਕਦੇ ਥੋੜਾ ਥੋੜਾ ਸਾਨੂੰ ਜਿੱਥੇ ਸਵਾਲ ਖਾਸ ਕਰ ਸੰਘੀ ਢਾਂਚੇ ਦਾ ਆ ਕੇਪੀ ਸਿੰਘ ਸੰਘੀ ਢਾਂਚਾ ਹੁਣ ਇਕੱਲਾ ਕਿਸਾਨਾਂ ਨੇ ਨਹੀਂ ਕਰਨਾ ਇਕੱਲਾ ਜਨ ਅੰਦੋਲਨ ਨੇ ਨਹੀਂ ਕਰਨਾ ਉਹਦੇ ਵਿੱਚ ਰੀਜਨਲ ਪਾਰਟੀਆਂ ਦੀ ਵੀ ਬਹੁਤ ਅਹਿਮ ਭੂਮਿਕਾ ਹੋ ਸਕਦੀ ਹੈ TMC ਹੈ ਸਪਾ ਹੈ ਹੋਰ ਹੈ ਬਹੁਤ ਸਾਰੀਆਂ ਰੀਜਨਲ ਪਾਰਟੀਆਂ DMK ਹੈ ਇਹ ਪਾਰਟੀਆਂ ਉਸ ਲਈ ਜਦੋਂ TMC ਇਸ ਗੱਲ ਦਾ ਜਾਂ ਸੁਖਬੀਰ ਸਿੰਘ ਬਾਦਲ ਇਸ ਗੱਲ ਦਾ ਅੱਗੇ ਲੈ ਕੇ ਚੱਲਣਗੇ ਜਿਹੜੇ ਕਹਿ ਰਹੇ ਕਿ ਜਾ ਕੇ ਆਏ ਆ ਔਰ ਇਹ ਤਿੰਨੇ ਕਾਨੂੰਨਾਂ ਦਾ ਇੱਕ ਜਿਹੜੀ
ਧੁਰਾਇਆ ਜਾਂ ਇੱਕ ਬਿੰਦੂ ਹੈਗਾ ਉਹ ਇਹ ਵੀ ਹੈ ਕਿ ਸਾਡੇ ਸੂਬਿਆਂ ਦੇ ਵਾਧੇ ਅਧਿਕਾਰਾਂ ਦੇ ਉੱਤੇ ਛਾਪਾ ਮਾਰਿਆ ਔਰ ਜਿਹੜਾ ਸਟੇਟ ਸਬਜੈਕਟ ਸੀ ਸੈਂਟਰ ਲੈ ਕੇ ਕਿਵੇਂ ਗਿਆ ਤੇ ਇਸ ਲਈ ਇਹ ਜਿਵੇਂ ਖੁਰਦੀ ਛਵੀ ਹੈ ਸੂਬਿਆਂ ਦੀਆਂ ਸਰਕਾਰਾਂ ਦੇ ਸੂਬਿਆਂ ਦੇ ਅਧਿਕਾਰਾਂ ਦੀ ਉਸ ਦੇ ਵਿੱਚ ਵੀ ਇਹ ਜਿਹੜੀਆਂ ਰੀਜਨਲ ਪਾਰਟੀਆਂ ਉਹਨਾਂ ਦੀ ਇੱਕ ਸਾਂਝੀ ਹਮਲਾ ਹੋਊਗਾ ਤਾਂ ਹੀ ਇਹ ਜਿਹੜੀਆਂ ਜਨ ਅੰਦੋਲਨ ਦੇ ਵਿੱਚ ਇੱਕ ਅਡੀਸ਼ਨ ਨਵੀਂ ਹੋ ਸਕਦੀ ਹੈ। ਰਸਮਜੀਤ ਸਿੰਘ ਇੱਕ ਅਪਡੇਟ ਤੁਹਾਨੂੰ ਦੇ ਦੇਵਾਂ, ਕਿਸਾਨ ਏਕਤਾ ਮੋਰਚਾ ਦੇ ਪੇਜ ਤੇ ਇਹ ਖਬਰ ਉਹਨਾਂ ਨੇ ਪਾਈ ਹੈ ਵੀ ਇੱਕ ਖਬਰ ਚੱਲ ਰਹੀ ਸੀ ਕਿ ਸੰਯੁਕਤ ਕਿਸਾਨ ਮੋਰਚੇ ਨੇ ਪਿੰਡਾਂ ਵਿੱਚ ਅਪੀਲ ਕੀਤੀ ਹੈ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਪਿੰਡ ਵਿੱਚ ਨਾ ਵੜਨ ਦਿੱਤਾ ਜਾਵੇ। ਇਹ ਖਬਰ ਬਿਲਕੁਲ ਗਲਤ ਹੈ। ਸੰਯੁਕਤ ਕਿਸਾਨ ਮੋਰਚਾ ਸਿਰਫ ਬੀਜੇਪੀ ਅਤੇ ਬੀਜੇਪੀ ਦੀ ਸਹਿਯੋਗੀ ਪਾਰਟੀ ਦਾ ਹੀ ਵਿਰੋਧ ਕਰਦਾ ਅਤੇ ਉਹਨਾਂ ਦਾ ਵਿਰੋਧ ਜਾਰੀ ਰੱਖਣ ਦੀ ਅਪੀਲ ਕਰਦਾ। ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਬਿਆਨ ਚਲਾਇਆ ਗਿਆ ਕਿਸਾਨ ਏਕਤਾ ਮੋਰਚਾ ਦੇ ਪੇਜ 'ਤੇ ਫੇਸਬੁੱਕ 'ਤੇ। ਰਸਮਜੀਤ ਸਿੰਘ, ਮੈਨੂੰ ਲੱਗਦਾ ਇਹਨਾਂ ਪਾਰਟੀਆਂ ਨੂੰ ਬਾਕੀਆਂ ਨੂੰ ਰਾਹਤ ਦੇ ਰਿਹਾ ਬਿਆਨ। ਨਹੀਂ ਬਿਲਕੁਲ, ਦੇਖੋ ਇੱਕ ਨਾ ਵੜਨ ਦੇਣਾ ਕਿਸੇ ਨੇ, ਜੇ ਇੱਕ ਕਾਦੀਆਂ ਨੇ ਜਾਂ ਕਿਸੇ ਨੇ ਕਹਿ ਵੀ ਦਿੱਤਾ, ਆਪਾਂ ਨੂੰ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਉਹਨੂੰ ਲਿਟਰਲ। ਉਹਨਾਂ ਦਾ ਇੱਕ ਗੁੱਸਾ ਆ, 7 ਮਹੀਨਿਆਂ ਦਾ ਸੜਕਾਂ 'ਤੇ ਬੈਠਣਾ, ਸਾਰੇ ਪੰਜਾਬ ਦੇ 100 ਤੋਂ ਵੱਧ ਜਗ੍ਹਾ ਧਰਨਿਆਂ 'ਤੇ ਬੈਠਣਾ, ਔਰਤਾਂ ਬੀਬੀਆਂ ਔਰ 500 ਤੋਂ ਵੱਧ ਬੰਦੇ ਜਿਹੜੇ ਸ਼ਹੀਦ ਹੋ ਜਾਣੇ ਇਸ ਮੂਵਮੈਂਟ ਦੇ ਵਿੱਚ, ਇਹ ਗੁੱਸਾ ਉਹਨਾਂ ਦਾ ਵਾਜਬ ਹੈਗਾ। ਨਹੀਂ ਨਹੀਂ, ਪ੍ਰਸਮਜੀਤ ਸਿੰਘ ਇਸ ਸਾਰੇ ਮੁੱਦੇ 'ਤੇ, ਪ੍ਰਸਮਜੀਤ ਸਿੰਘ ਤੁਸੀਂ ਅੱਜ ਗੱਲ ਪੂਰੀ ਕਰ ਲਿਓ ਸਰ। ਇਹ ਸਾਰੇ ਮੁੱਦੇ 'ਤੇ ਡਿਬੇਟਸ ਹੋ ਰਹੀਆਂ, ਸਭ ਕੁਝ ਹੋ ਰਿਹਾ। ਹਰਮੀਤ ਕਾਦੀਆਂ ਨੇ ਬਕਾਇਦਾ ਜ਼ਿਕਰ ਕੀਤਾ ਐਸ ਕੇ ਐਮ ਦਾ, ਉਹਨਾਂ ਦਾ ਬਿਆਨ ਵੀ ਚੱਲਦਾ ਪਿਆ ਨਾਲ ਨਾਲ। ਇਹ ਹੁਣ ਉਹਨਾਂ ਡਿਸਿਪਲਿਨਰੀ ਐਕਸ਼ਨ ਹੋਣਾ ਚਾਹੀਦਾ ਹਰਮੀਤ ਸਿੰਘ ਕਾਦੀਆਂ 'ਤੇ? ਨਹੀਂ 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 ਨਹੀਂ, ਬਿਲਕੁਲ ਹੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਉਹਨਾਂ ਦਾ। ਮੈਂ ਕਹਿੰਦਾ ਕਿ ਗੁੱਸਾ ਜਿਹੜਾ ਵਾਜਬ ਆ ਕਿ ਇਹਨਾਂ ਨੂੰ ਵੋਟਾਂ ਦੀ ਲੱਗੀ ਹੋਈ ਆ, ਇਹਨਾਂ ਨੂੰ ਸੱਤਾ ਜਿਹੜੇ ਜੀਵੀ, ਇਹਨਾਂ ਨੂੰ ਸੱਤਾ ਦੇ ਵਿੱਚ ਆਉਣ ਦੀ ਕਾਹਲ ਮੱਚੀ ਹੋਈ ਆ। ਜਿਹੜੇ ਪੰਜਾਬੀ ਜਾਂ ਹੋਰ ਸਾਰੇ ਦੇਸ਼ ਦੇ ਕਿਸਾਨ ਜਿਹੜੇ ਅੰਨਦਾਤੇ ਆ, ਉਹ ਜਦੋਂ ਉੱਥੇ ਬੈਠੇ ਇੰਨੀ ਤਕਲੀਫ ਦੇ ਵਿੱਚ ਤੇ ਕੁਛ ਦੇਰ ਠਹਿਰ ਜਾਣ ਪਹਿਲਾਂ ਉਹ ਮਸਲੇ ਦਾ ਹੱਲ ਕਰਾਉਣ, ਫਿਰ ਸ਼ਾਇਦ ਉਹ ਵੀ ਇਹਨਾਂ ਦੇ ਵਿੱਚ ਸ਼ਾਮਿਲ ਹੋ ਜਾਣ। ਇਸ ਲਈ ਉਹਨਾਂ ਦਾ ਇੰਨਾ ਹੀ ਕਹਿਣਾ ਆ, ਹੋਰ ਇਹਦਾ ਮਤਲਬ ਇਹਨੂੰ ਇਸ ਤਰ੍ਹਾਂ ਨਹੀਂ ਲੈਣਾ ਚਾਹੀਦਾ ਕਿ ਉਹਨਾਂ ਨੇ ਕੋਈ ਲਕੀਰ ਖਿੱਚ ਦਿੱਤੀ। ਠੀਕ ਹੈ, ਤਾਨੀ ਸਾਹਿਬ ਇਸ ਬਿਆਨ ਦਾ ਸਵਾਗਤ ਕਰਦੇ ਹੋ ਹੁਣ ਤੁਸੀਂ? ਨਹੀਂ, ਮੈਂ ਤਾਂ ਇੱਕੋ ਗੱਲ ਕਹਿੰਦਾ ਹੈਗਾ ਕਿ ਬਈ ਕਿਸਾਨਾਂ ਨੂੰ ਜਿਸ ਮੁਕਾਮ ਤੇ ਪਹੁੰਚੇ ਹੋਏ ਹੈਗੇ ਆ, ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ, ਕਿਉਂਕਿ ਇਹ ਕਿਸੇ ਇੱਕ ਬੰਦੇ ਦੀ ਉਹ ਨਹੀਂ ਹੈਗੀ, ਹਰ ਪੰਜਾਬੀ ਦੀ, ਹਰ ਹਿੰਦੁਸਤਾਨ ਦੀ, ਹਰ ਕਿਸਾਨ ਦੀ, ਹਰ ਵਪਾਰੀ ਦੀ, ਹਰ ਕਿਰਤੀ ਦੀ ਜਿਹੜੀ ਹੈਗੀ ਆ, ਇੱਕ ਬਹੁਤ ਵੱਡੀ ਇਹ ਮਤਲਬ ਸਟੇਕ ਤੇ ਲੱਗੀ ਵੀ ਵਾਲੀ ਗੱਲ ਹੈ। ਠੀਕ, ਰਾਣਾ ਬਲਜੀਤ, ਚੱਲ ਤੁਸੀਂ ਸਵਾਗਤ ਕਰਦੇ ਹੋ ਹੁਣ ਕਿਸਾਨਾਂ ਦੇ ਇਸ ਫੈਸਲੇ ਦਾ ਜਿਹੜਾ ਇਹ ਫੇਸਬੁੱਕ ਪੇਜ ਤੇ ਪਾਇਆ। ਮੈਂ ਜੀ ਇੱਕ ਗੱਲ ਪ੍ਰੋਫੈਸਰ ਸਾਹਿਬ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਕਿਸਾਨਾਂ ਦੀ ਨਾਰਾਜ਼ਗੀ ਉਹਨਾਂ ਨਾਲ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂ ਪੈਰਵਾਈ ਨਹੀਂ ਕੀਤੀ। ਇਹ ਕਿਸਾਨਾਂ ਨੂੰ ਸਮਝਣਾ ਚਾਹੀਦਾ ਜਿਹੜੀਆਂ ਪਾਰਟੀਆਂ ਉਹਨਾਂ ਦੇ ਨਾਲ ਖੜੀਆਂ। ਧਾਲੀਵਾਲ ਸਾਹਿਬ ਤੁਸੀਂ ਸਿਰ ਹਿਲਾ ਰਹੇ ਹੋ, ਇੱਕ ਮੈਨੂੰ ਗੱਲ ਦੱਸੋ, ਜਿਹੜੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਦੀ ਬਾਤ ਕਰੋ ਸਾਹਿਬ, ਲੋਕਾਂ ਦੇ ਸਾਹਮਣੇ ਆ ਗਈ ਗੱਲ, ਲੋਕਾਂ ਦੇ ਸਾਹਮਣੇ ਜਦੋਂ ਆਪ ਦੂਜੇ ਦੇ ਘਰੇ ਲੱਗੀ ਅੱਗ, ਤੁਸੀਂ ਡੈਮੋਕਰੇਟਿਕ ਰਾਈਟਸ ਕਿੱਧਰ ਗਏ? ਚਲੋ ਡੈਮੋਕਰੇਸੀ ਕਿੱਧਰ ਗਈ ਹੁਣ? ਚਲੋ ਹੁਣ ਡੈਮੋਕਰੇਸੀ ਕਿੱਧਰ ਗਈ? ਹੁਣ ਰਾਈਟਸ ਕਿੱਧਰ ਗਏ ਪੋਲੀਟੀਕਲ ਪਾਰਟੀਆਂ ਦੇ? ਕਿਸਾਨ ਏਕਤਾ ਮੋਰਚਾ ਵੱਲੋਂ ਜਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਅਫੀਸ਼ੀਅਲ ਸਟੇਟਮੈਂਟ ਵੀ ਇਸ ਮੁੱਦੇ ਤੇ ਜਦੋਂ ਆਜੂਗੀ ਤਾਂ ਖਬਰ ਹੋਰ ਪੁਖਤਾ ਹੋ ਜਾਵੇਗੀ। ਪਰ ਇਸ ਮੁੱਦੇ ਤੇ ਡਿਬੇਟਸ ਹੋ ਗਈ, ਹਰਮੀਤ ਸਿੰਘ ਕਾਦੀਆਂ ਨੇ ਬਿਆਨ ਦਿੱਤਾ ਸੀਗਾ, ਬਿਆਨ ਔਨ ਰਿਕਾਰਡ ਹੈ, ਉਸ ਤੋਂ ਬਾਅਦ ਉਹਨਾਂ ਨਾਲੇ ਵੀ ਕਿਹਾ ਸੰਯੁਕਤ ਕਿਸਾਨ ਮੋਰਚੇ ਦਾ ਬਿਆਨ ਆ, ਉਸ ਤੋਂ ਬਾਅਦ ਪੇਜ 'ਤੇ ਕਿਸਾਨ ਏਕਤਾ ਮੋਰਚਾ ਦੇ ਪੇਜ 'ਤੇ ਇਹ ਬਿਆਨ ਪਾਇਆ ਗਿਆ। ਅਸੀਂ ਉਸ ਬਿਆਨ ਤੋਂ ਬਾਅਦ ਇਸ ਨਤੀਜੇ 'ਤੇ ਪਹੁੰਚਦੇ ਹੋਏ ਨਜ਼ਰ ਆ ਰਹੇ ਹਾਂ ਕਿ ਡਿਬੇਟ ਸੁਣਨ ਵਾਲੇ ਪਤਾ ਲੱਗ ਗਿਆ ਕਿ ਸਿਆਸੀ ਧਿਰਾਂ ਦਾ ਰੋਲ ਹੋਣਾ ਕੀ ਚਾਹੀਦਾ ਅਤੇ ਸਿਆਸੀ ਧਿਰਾਂ ਸਟੈਂਡ ਕਿੱਥੇ ਕਰਦੀਆਂ ਪਈਆਂ। ਇਹ ਇਸ ਬਿਆਨ ਤੋਂ ਬਾਅਦ ਇਹ ਸਾਰਾ ਕੁਝ ਪਤਾ ਲੱਗ ਗਿਆ। ਪੋਲੀਟੀਕਲ ਪਾਰਟੀਆਂ ਦਾ ਵੀ ਇੱਕ ਟੈਸਟ ਹੋ ਗਿਆ, ਜਿਹਨੂੰ ਕਹਿੰਦੇ ਨੇ ਵਾਟਰ ਟੈਸਟ, ਪੱਧਰ ਪਤਾ ਲੱਗ ਗਿਆ ਕਿ ਪੋਲੀਟੀਕਲ ਪਾਰਟੀਆਂ ਕਿੱਥੇ ਖੜੀਆਂ ਅਤੇ ਉਹਨਾਂ ਨੂੰ ਹਲੂਣਾ ਵੀ ਦਿੱਤਾ ਗਿਆ ਇਸ ਬਿਆਨ ਦੇ ਨਾਲ। ਪਰ ਅਨੈਤਿਕਤਾ ਵਾਲਾ ਜਿਹੜਾ ਬਿਆਨ ਆ ਮਨੋਲਾ ਖੱਟਰ ਹਰਾਂ ਦਾ, ਇਸ 'ਤੇ ਵੀ ਬਹਿਸ ਚੱਲ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵਾਰ ਵਾਰ ਮਿਸਟਰ ਖੱਟਰ ਨੂੰ ਇਸ ਬਿਆਨ ਦਾ ਮੂੰਹ ਤੋੜਵਾਂ ਜਵਾਬ ਵੀ ਦੇ ਰਹੇ ਆ। ਤੋਮਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਸੱਦਾ ਸਾਡੇ ਵੱਲੋਂ ਹਮੇਸ਼ਾ ਤਿਆਰ ਹੈ, ਪਰ ਰਸਮੀ ਸੱਦਾ ਕਦੋਂ ਆਊਗਾ? ਸਵਾਲ ਇਹ ਵੀ ਹੈਗਾ, ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ ਕਿਸਾਨਾਂ ਨੇ, ਉਹਦਾ ਜਵਾਬ ਕਦੋਂ ਆਊਗਾ? ਅੰਦੋਲਨ 'ਤੇ ਅਨੈਤਿਕ ਕੌਣ ਆ? ਸਾਡਾ ਸਵਾਲ ਇਹ ਸੀਗਾ, ਫੈਸਲਾ ਤੁਸੀਂ ਕਰਨਾ, ਅਨੈਤਿਕਤਾ ਵੱਲ ਕੌਣ ਜਾ ਰਿਹਾ ਅਤੇ ਨੈਤਿਕਤਾ ਵੱਲ ਕੌਣ ਜਾ ਰਿਹਾ? ਬਹੁਤ ਧੰਨਵਾਦ।